स्टार्टिंग करांगे उस चीज की है ना 365 दिन उहदे विच टाइटल शुरू करा पूरा 7000 बंदा चाचे ने कशी पाई सिर नूं चेक किधर ब्लॉग की शुरुआत आप करती है। टाइम हो गया जनवरी 6:30 बजे यार नहीं उठे ही तो मैं क्या अब रूटीन दस दी है महली वाली भी की चलती पी इत सो मित्रों 5:30 बजे उठ के यार ने गर्म पानी पीता नहा धो के तैयार हो गए यार निकल लगे हम बाहर ओह हाथ गिले हो मित्रा तेल तूल लाया है ना ता करके ते सो आ जाओ फिर चलते हैं गुरु महाराज दर्शन मेले करके आए हैं वो तो बाद फिर तुम दसूँ की रूटीन नन्नू नहीं सुते है मैं क्या है रात चलांगे पर नहीं रात हामी भर देनी तो सवेरे उठ के बुआ नहीं खोलना कोई नहीं आके कर दे इलाज निकल पे यार होनी तुम पता अच्छे ब्लॉक किन्नी लहर लगन वाली है बंदे उठ लिया तो एक जगह नन्नू तो चाचा तिने बंदे इकट्ठे हो रहे अज आप बहुत सारा फन करने वाले हैं। सो मित्रों जिन्होंने चैनल सबसक्राइब नहीं किया कर लो करते बुलावे कहते लाइक छड़ा करो एक अद्धा है दस दिन नहीं जे आ जाओ फिर चलिए खोती हो राणी अपनी है चमकाम आडी नहीं राती मेरी पार्किंग ना होर किसी पुराने गड्डी लाती तो अही कभी फोन नहीं कराया सिक्योरिटी वाले कि भाई हाँ पार्किंग गड्डी लाई है तो गड्डी पासे कराओ आ ला लो हिसाब कि PPF का फायदा जी गड्डी धोई नूं 5-6 दिन हो गए आ ते कपड़ा भी काली गड्डी ते कपड़ा मारी लीकां पै जांदियां ना पर एक गड्डी PPF होने तो बाद लाल साहब कपड़ा मार लैंदा सुका मैं लीकां नहीं पैंदियां क्योंकि लीकां जे पै भी जाणगियां ना धुप्पे खिलारांगे उह साड़ियां थोड़े टाइम बाद अपने आप सही हो जांदियां PPF दा फायदा जी विच बहिंदियां तेल दा दसदा ई इहदी तेल पा दे वे भाई लै भी 20 किलोमीटर तक गड्डी चलनी ते फिर इहने हो जाणा ई एम्पटी सो अज दा विने पर टैंक किने फुल होंदा है चल वे वखना चल वे भाई चलते हैं मैं भी मित्रा मैं तुहानू काम दी गल दसदा एक मन्नी नहीं मन्नी ताडी मर्जी ताडा भरा तुहानू जो कुछ करदा रहिंदा दसदा रहिंदा गल इदां कि मैं सवेरे तड़के उठिया है ना जां जिम लाउंदा वां जां होर भी काम करदा है ना अपनी खुशी लई करदा है ना मैनू इह चीज़ करके वधिया लगदा किसी लिए नहीं करता किसी ने भी चीज़ चंगी लगे ना लगे है ना मैं स्टोरिया ही पाँदा रहा वा इंस्टाग्राम से स्नैपचैट से अपने लिए जीना शुरू कर दो लिख के दे देना किसी को खुश करने के चक्कर च नहीं रहना कि यार मैं आह चीज़ लूँगा जां आह स्टोरी पाऊँगा बड़े सारे खुश होणगे जां इदां इदां है ना कोई खुश नहीं हुंदा है ना जे 10 खुश होणगे तो 10 दे मूँह ही बनने है ना मतलब आप गड्डी नवी ली है अपन वधाइया भी देन देना सारिया ने सारा साड़ सुट देना है ना इन्हें भैन जो किदां ले ली साले ने खास करके अपने पंजाबियों ये चीज़ा दी करके अपने लिए जियो जो कुछ भी करना ना अपने लिए करो है ना हूँ मैं सवेरे उठिया नहाता धोता है ना अपना खा पी के आप गुरद्वारा साहब चले है ना महाराज का शुकराना करके आना सच्चे पातशाह जिहड़ी जिंदगी दित्ती आ आनंद आ बस जो भी है ना जो पहला जिंदगी होया वह भी बहुत वधिया गाड़ी जो होना वह ताड़ियां मेहर रहमतां नाल होना मालक ने करना दा ना बंदे दे हाथ बस कुछ नहीं बंदे दे कुछ नहीं आ गड्डी ते बैठा है ना जान डिया ते पता नहीं अगला साह आना कि नहीं आना जिहड़ी सच्चाई है ते गुरु महाराज दा शुकराना करिया करो कि अपना टाइम लंघन डिया है ना जिंदगी दित्ती दुनिया बंदे बना के भेजे अपन इंसान है ना यही बड़ी तगड़ी गल आ ते सो अपने लिए जीना शुरू करो ते फिर आनंद ही आनंद जे किसी की जिंदगी ना चाको कि यार वह की करन डिया की करन डिया ठीक है जे तुहानू कोई इंसान चंगा लगता वो जीन का तरीका वधिया लगता उन्हूं फॉलो कर लो हाँ भी यार वो बंदा इदा करता वा जे तुहानू चीज़ा पसंद आ उदा करो जब तक करने वास्ते बंदे कोई यह हों मान लो मैं किसी की जिंदगी जी वेखी जावा यार वो साले को आह कुछ आह वा वह चीज़ा लैन वास्ते मैं अपने परिवार को तंग करी जावा माँ प्यो तंग करी जावा वह भी काम नहीं करना आप करो जो भी करना यार फिर आनंद आता जी सो आज गुरु महाराज के करते दर्शन मिले पर पहला ऐसी टैंकी फुल कराइए ये लाट देन डी कहती वे ढिलवा तेल मुकना नहीं मेरे च
आदमी पुत टेंशन ना ले तू चल बे भाई टैंकी फुल कर दो इसकी टमी फुल करेंगे चेक करवा लो मित्रों किन्ने की होंगी है तो तीन एक दिन महा ही कड़ी टेंकी जो चंडीगढ़ रहेंगे इतने लगभग तो जे चल जाइए लुधियाने लुधियाने वाल नूं जां जलंधर वाल नूं फिर दो दिन भी मित्रा नको नक भदनी आप पूरा 7000 दिंदा ओके मित्रा पूरे 7000 दा पूरे चार पांच हजार तेल पवाया गड्डी पजा के लाके मुंडे पता नहीं दब जाने चलो उन्होंने कोई मजबूरी होगी है ना चलो जिन्होंने काम किया पर चक्कर यह पैंदा के ये भी बंदे यार अपने अर्गे है ना इन्हों की तनखाह कटी जाती बाद चो है ना कई पंपा तुम वेख्या वहां भी गोली गाली चल जाती है वो यो चक्कर चलती 2-3 हजार बदले आ काम हो जाता लाड़ो साहब तो जो पिछे भज के बंदा फड़ लेंगे या कि भी है ना फिर उन्होंने कोई माला कोई संत पला हों इदा बंदे मरते पता नहीं रब जाने क्यों इदा करते पर मुंडा जिदा इदा आया ही उन्हें मैंने गल दसी तो वह मूँह दसदा है कि वह करना बेचारा अंदरों दुखी ही दुख आप लोगों ने नई नई गलों का ही होंगे वेला ਮੈਂ ਵੀ ਮਿੱਤਰਾ ਗੁਰੂ ਮਹਾਰਾਜ ਦਰਸ਼ਨ ਮਿਲੇ ਆਪਾਂ ਕਰ ਰਹੇ ਹਾਂ ਅਤੇ ਹਰ ਵਾਰ ਜਦੋਂ ਮੈਂ ਗੁਰਦੁਆਰਾ ਸਾਹਿਬ ਆਵਾਂ ਜਾਂ ਜਦੋਂ ਆਪਾਂ ਵਲੋਗ ਬਣਾਈ ਕੁਛ ਨਾ ਕੁਛ ਮਨ 'ਚ ਜੇ ਕੋਈ ਗੱਲ ਆਈ ਤਾਂ ਮੈਂ ਉਸ ਨੂੰ ਰਿਕਾਰਡ ਕਰ ਲੈਂਦਾ ਨਾ ਅੱਜ ਫਿਰ ਤੁਹਾਨੂੰ ਗੱਲ ਦੱਸ ਦਾਂ ਕਿ ਜਦੋਂ ਆਪਾਂ ਕਹਿੰਦੇ ਨਾ ਆਪਾਂ ਸੌਖੇ ਨਹੀਂ ਹੈ ਹੈ ਨਾ ਕਿ ਆਪਾਂ ਗੁਰੂ ਘਰ ਵੀ ਜਾਂਦੇ ਕਈ ਬੰਦੇ ਨੇ ਮੈਸੇਜ ਹੁੰਦਾ ਕਿ ਵੀਰੇ ਮੈਂ ਗੁਰਦੁਆਰਾ ਸਾਹਿਬ ਵੀ ਜਾਂਦਾ ਵਾਂ ਪਰ ਮੈਂ ਤੰਗ ਹਾਂ ਮੇਰੀ ਪਰੇਸ਼ਾਨੀਆਂ ਬੜੀਆਂ ਜਾਣ ਮੇਰੀਆਂ ਪਰੇਸ਼ਾਨੀਆਂ ਸਾਰੀ ਉਮਰ ਨਾਲ ਚੱਲਣੀਆਂ ਪਰ ਜਦੋਂ ਗੁਰਦੁਆਰਾ ਸਾਹਿਬ ਆਉਂਦੇ ਨਾ ਜਮਾ ਹੀ ਮਨ ਨਹੀਂ ਵਾ ਕਿ ਸਾਡਾ ਸੱਚੇ ਪਾਤਸ਼ਾਹ ਤੇਰੇ ਬਿਨਾਂ ਹੈ ਹੀ ਕੋਈ ਨਹੀਂ ਸੱਚੀ ਆਪਣਾ ਕੋਈ ਨਹੀਂ ਰੱਬ ਦੇ ਬਿਨਾਂ ਜਿੰਨੇ ਰਿਸ਼ਤੇ ਆਪਣੇ ਜਿੰਨੇ ਮਰਜ਼ੀ ਹੈ ਨਾ ਜਿੱਥੇ ਉਹ ਮਾਲਕ ਨੇ ਤੁਹਾਡੇ ਨਾਲ ਲੱਤ ਲਾ ਦੇਣੀ ਨਾ ਮੈਂ ਨਾ ਕਿ ਕਾਹਨੂੰ ਗੱਲਾਂ ਗੁਰਦੁਆਰਾ ਸਾਹਿਬ ਤੜਕੇ ਉੱਠ ਕੇ ਜਾਇਆ ਕਰੋ ਤੁਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਜੇ ਕਿਸੇ ਵੀ ਧਰਮ ਨੂੰ ਤੁਸੀਂ ਮੰਨਦੇ ਜਿਹੜੇ ਮੈਨੂੰ ਭਰਾ ਵੇਂਦੇ ਆ ਹੈ ਨਾ ਕੋਈ ਕਿਸੇ ਧਰਮ ਨੂੰ ਮੰਨਦਾ ਕੋਈ ਕਿਸੇ ਧਰਮ ਨੂੰ ਮੰਨਦਾ ਜਿਹਨੂੰ ਵੀ ਮੰਨਦੇ ਜ਼ਰੂਰ ਜਾਇਆ ਕਰੋ ਅਤੇ ਕਿਸੇ ਧਰਮ ਨੂੰ ਮਾੜਾ ਨਹੀਂ ਬੋਲਣਾ ਜਿਹੜੇ ਭਰਾ ਮੈਨੂੰ ਪਿਆਰ ਕਰਦੇ ਕਿਸੇ ਧਰਮ ਪ੍ਰਤੀ ਤੁਸੀਂ ਗਲਤ ਨਹੀਂ ਬੋਲਣਾ ਕਿਉਂਕਿ ਅਕਾਲ ਪੁਰਖ ਉੱਤੇ ਅੱਗਿਆ ਆਪਣੀਆਂ ਅਰਦਾਸਾਂ ਬੇਨਤੀਆਂ ਜਾਂਦੀਆਂ ਉੱਤੇ ਉੱਥੋਂ ਸਾਰੇ ਇਹ ਜਿਹੜੇ ਆਪਣੇ ਗੁਰੂ ਮਹਾਰਾਜ ਆਪਾਂ ਗਾੜੀ ਜਿੱਥੇ ਵੀ ਜਾਂਦੇ ਹਾਂ ਇੱਥੋਂ ਲੈ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਹੈ ਨਾ ਤਾਂ ਕਰਕੇ ਕਿਸੇ ਨੂੰ ਵੀ ਮਾੜਾ ਨਹੀਂ ਕਹਿਣਾ ਸਵੇਰੇ ਉੱਠੋ ਨਹਾਓ ਧੋਵੋ ਗੁਰਦੁਆਰਾ ਸਾਹਿਬ ਆਓ ਪਾਠ ਕਰੋ ਅਤੇ ਅਰਦਾਸ ਬੇਨਤੀ ਕਰਨੀ ਨਾ ਹੱਥ ਜੋੜ ਕੇ ਕਈਆਂ ਨੇ ਆਪਾਂ ਹੱਥ ਜੋੜ ਕੇ ਠਾਂ ਹੱਥ ਕੀਤੇ ਹੁੰਦੇ ਹੱਥ ਜੋੜ ਕੇ ਉੱਪਰ ਹੱਥ ਕਰਕੇ ਫਿਰ ਕੜਾਹ ਪ੍ਰਸ਼ਾਦ ਲੈਣਾ ਵਾ ਉਹਨੂੰ ਬਹਿ ਕੇ ਛਕਣਾ ਆ ਕਦੀ ਇਹ ਨਹੀਂ ਕਹਿਣਾ ਬਾਬਾ ਜੀ ਥੋੜ੍ਹਾ ਕੜਾਹ ਪ੍ਰਸ਼ਾਦ ਦੇ ਦਿਉ ਜਿੰਨਾ ਗੱਫਾ ਮਿਲ ਗਿਆ ਉਹਨੂੰ ਬਹਿ ਕੇ ਹੈ ਨਾ ਉਹਨੂੰ ਬਹਿ ਕੇ ਛਕਣਾ ਕਿਉਂਕਿ ਅਰਦਾਸ ਬੇਨਤੀ ਹੋਣ ਤੋਂ ਬਾਅਦ ਉਹ ਚੀਜ਼ ਤਿਆਰ ਹੁੰਦੀ ਆ ਸੋ ਸ਼ੁਕਰ ਕਰਿਆ ਕਰੋ ਜਿਹੜੀ ਚੀਜ਼ ਮਿਲ ਗਈ ਹੈ ਤੁਸੀਂ ਉਹਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਨਹੀਂ ਹਿਲਦਾ ਆਪਣੇ ਤੁਸੀਂ ਵੇਖਿਆ ਆਪਣੇ ਜ਼ਿਆਦਾ ਚੀਜ਼ਾਂ ਇਹ ਪੰਜਾਬ 'ਚ ਹੀ ਹੁੰਦੀਆਂ ਕਿ ਲੋਕ ਮਾਣ ਹੰਕਾਰ ਕਰਦੇ ਆ ਕਰਦਾਂਗੇ ਜਿਉਂ ਕਰਦਾਂਗੇ ਉਹ ਬਈ ਇੱਕ ਮਿੰਟ ਦਾ ਨਹੀਂ ਪਤਾ ਇੱਥੇ ਗੱਡੀ 'ਚ ਬੈਠੇ ਹਾਂ ਦੂਜਾ ਸਾਹ ਆਉਣਾ ਕਿ ਨਹੀਂ ਆਉਣਾ ਐਂ ਵਧੀਆ ਰਹੋ ਉਹਦਾ ਸ਼ੁਕਰਾਨਾ ਕਰੋ ਜਿੰਨੇ ਸਾਹ ਮਿਲ ਗਏ ਆ ਬਸ ਆਨੰਦ ਆ ਕਿਸੇ ਵੱਲ ਕੋਈ ਧਿਆਨ ਨਾ ਦਿਓ ਸਿਰਫ ਆਪਣੀ ਖੁਸ਼ੀ ਵੇਖੋ ਮਾਲਕ ਦਾ ਸ਼ੁਕਰਾਨਾ ਕਰੋ ਕਿ ਆਪਾਂ ਕਿਹੜੀ ਚੀਜ਼ 'ਚ ਖੁਸ਼ ਹਾਂ ਅਤੇ ਇਸ ਚੀਜ਼ ਦੇ ਬਦਲੇ ਕਿਸੇ ਨੂੰ ਦੁੱਖ ਨਾ ਦਿਓ ਆਪਣੀ ਖੁਸ਼ੀ ਵਾਸਤੇ ਆਪਾਂ ਕਿਸੇ ਦਾ ਨੁਕਸਾਨ ਕਰ ਦਈਏ ਉਹ ਵੀ ਕੰਮ ਨਹੀਂ ਕਰਨਾ ਠੀਕ ਆ ਸੋ ਮਿੱਤਰੋ ਚੱਲਦੇ ਹਾਂ ਹੁਣ ਜਿੰਮ ਕੋ ਚੱਲੇਂਗੇ ਪਹਿਲਾਂ ਘਰ ਜਾਵਾਂਗੇ ਘਰ ਜਾ ਕੇ ਚੇਂਜ ਕਰਕੇ ਫਿਰ ਚੱਲਾਂਗੇ ਜਿੰਮ ਉਸ ਤੋਂ ਬਾਅਦ ਫਿਰ ਜਿੰਮ ਜੁੰਮ ਲਾ ਕੇ ਜਾਂ ਜਦੋਂ ਵਾਪਸ ਨਾ ਜਦੋਂ ਨਾਨੂ ਨਾ ਉੱਠ ਪੈਣਾ ਅਤੇ ਫਿਰ ਕਰਾਵਾਂਗੇ ਮਿੱਤਰਾ ਪਹੁੰਚੀ ਯਾਰ ਹੁਣ ਸੁਸਾਇਟੀ ਦੇ ਵਿੱਚ ਟਾਈਮ ਹੋ ਗਿਆ ਜੇ 9:12 ਯਾਰ ਹੁਣੀ ਬਸ ਹੁਣ ਖਾ ਪੀ ਕੇ ਹਲਕਾ ਜਿਹਾ ਬ੍ਰੇਕਫਾਸਟ ਕਰਕੇ ਆਪਾਂ ਨਿਕਲ ਜਾਣਾ ਫਿਰ ਜਿੰਮ ਨੂੰ ਫਿਰ ਆਵਾਂਗੇ 11:30-11:12 ਲਾਗੇ ਬੰਨੇ ਨਾਲੇ ਆਉਂਦਿਆਂ ਨੂੰ ਨਾਨੂ ਨਹੀਂ ਉੱਠ ਪੈਣਗੇ ਅਤੇ ਫਿਰ ਕਰਦੇ ਹਾਂ ਸ਼ੁਗਲ ਮੇਲਾ ਕੋਈ ਨਾ ਕੋਈ ਡਾਇਟ ਦਾ ਇੱਕ ਹੋਰ ਮੀਲ ਖਾ ਕੇ ਅਤੇ ਨਿਕਲਦੇ ਹਾਂ ਫਿਰ ਜਿੰਮ ਨੂੰ ਜਿੰਮ ਦੇ ਵਿੱਚ ਜਾਣ ਮੇਰੀ ਇਸ ਟਾਈਮ ਸਿਰਫ ਕਾਰਡੀਓ ਜਿਹੜੀ ਵੇਟ ਟ੍ਰੇਨਿੰਗ ਉਹ ਸ਼ਾਮਾਂ ਨੂੰ ਯਾਰ ਨਹੀਂ ਰੈਡੀ ਜੇ ਆ ਜਾਓ ਫਿਰ ਚੱਲਦੇ ਹਾਂ ਜਿੰਮ ਤੋਂ ਬੰਦੇ ਵੇਖੀ ਭਲਾ ਉੱਠਿਆ ਕੋਈ ਕਿ ਨਹੀਂ ਇਹ ਭਾਈ ਨਹੀਂ ਟਿੱਡੇ ਹੋਏ ਪਏ ਬੰਦੇ ਹਜੇ ਚਾਚਾ ਉੱਠਿਆ ਲੱਗਦਾ ਏ ਚਾਚੀ ਅੱਛੀ ਬੁਰਸ਼ੀ ਕਰ ਲੱਗਾ ਬੁਰਸ਼ੀ ਹੈਂ ਦੱਸਦਾ ਨਹੀਂ ਲੈ ਵੀ ਬੁਰਸ਼ ਤਿਆਰ ਕੀਤੇ ਦੋਵਾਂ ਬੰਦਿਆਂ ਨੇ ਆ ਗਿਆ ਅੱਛਾ ਮੈਂ ਜਿੰਮ ਲਾ ਕੇ ਤੁਸੀਂ ਨਹਾਓ ਧੋਵੋ ਉਨਾ ਚਿਰ ਆ ਬੂਹਾ ਮਾਰ ਲਿਓ ਮਾੜਾ ਜਿਹਾ ਆ ਗਿਆ ਮੈਂ 11:30 ਤੱਕ ਆ ਗਿਆ 10 ਵਜੇ ਆ
जी ला के बह गया जी जान मेरी चल जाना पिंड। एक दिन दसा जी चीज ओदा मैं जितना हूं 40 दिन बाद पिंड गया ना पिंड जाना नहीं 2-4 दिन रुक के जाना है जाना पै गया। एक दिन तुम दसा चैन बनाई ये बनाई है ना कड़ा कुड़ा लैके फिर ही जाना है पर जाना पाया। उस तो बाद हम इतने आने का कारण की कि अं आए एक 2 दिन लिए बाद नूह नहीं मेरे नूह नाल ही आया जगे नहीं भी आ गए चाचे नहीं आ गए तो तेन पता ऐतवार सिंह शहीदा दे मत्था टेकना होंगे तो हूँ ऐतवार भी आना ता करके फिर आप गए नहीं तो हूँ ऐतवार तो फिर बाद जाएंगे पिंड फिर पक्के डेरे लावे पक्के डेरे कहने मतलब कि हफ्ता 2 हफ्ते फिर पिंड लावे। बाकी वो जो ब्लॉग पाया ही आप जिदे तुम्हें कह गया आप 365 दिन लगातार ब्लॉग बनाने हैं मतलब कि कुछ ही करिए कि नहीं करिए बड़े वीर के मैसेज है कि बई करिए है ना तो वो जान मेरी फिर शुरू कर दें आप 1-2 हफ्ते दो टाइम आप डील डन कर देने फिर आप है ना ढाडे वालों तो बाबा सुख रखे वो काम कर देंगे। वो ये होना कि जान मई कि यार आप बीमार शुमार हो जाने कोई भी चीज़ मतलब किदा भी है ना वो बाली कोई सीरीयस वाला कोई चक्कर ना पै जाए कोई उदा का जिदा मतलब कोई जल मैं मूँह कहना नहीं चाहता कि मतलब से कोशिश यह रहूगी जिदा मतलब जो बंदा बीमार भी होंगे ना मतलब मूड नहीं सैट हों भी कुछ ना कुछ बना के पाया करेंगे जी कर मीह पैन रहा सारा दिन मतलब मीह पैंता रहा मीह पेंदे जो बंदा की बनाऊंगा है ना वो फिर आप कमेंट पढ़ के जिदा मतलब स्नैपचैट से स्टोरी पता करेंगे बई आप कोई भी सवाल हो कि जिंदगी प्रति सवाल होना है कि जिन्ना कि मेरा एक्सपीरियंस है जो चीज़ा मैं हंटाइया फिर बंदा आप गल पता करके ब्लॉग पाया करेंगे है ना पर एक ब्लॉग पाया जरूर करा फिर वो आप चीज़ कर देंगे बाबा सुख रखे बाकी ढाडे तो डील डालने है ना तो मैं भी हूँ फिर डील पक्की समझा तो फिर आप कम कर दें पर ये वास्ते कि स्टार्टिंग आप पिंड तो करा पिंड वाले ब्लॉगों तो फिर वो की होगा कि टाइटल कुछ नहीं टाइटल यहोजा करूँगा कि डेली कुछ रखा सोच के ना जिदा 365 डेज का कुछ भी इदा सोच के टाइटल जहाँ घेंट जा कि फिर टाइटल यही नहीं पाना पैगा जिदा हम आप बनाते डेली रूटीन के ब्लॉग हैं वो सारे ब्लॉग चो कुछ ना कुछ चीज़ कड़ के फिर टाइटल लिखना पैंता है ना तो बड़ा ही ज्यादा कुछ होंगे भाई ये 40 मिनट का ब्लॉग आ 40 मिनट के ब्लॉग कि चीज़ा पाई होंगे है ना आप टाइटल सिर्फ एक चीज़ का लिखा होंगे तो वह करके है कि वो फिर टाइटल को सोचा घेंट जा क्योंकि रोज़ सेम टाइटल तो सेम एक चीज़ लिखनी पै करनी वो गाड़ी कुछ ना कुछ लिखा करा आज फिर चलिए जिम को भाई मेरा डाइट का मील आप एक नैचुरल प्रोटीन शेक ये खावे वो जो पहला खाना ना पनीर विद मैश पटैटो है ना घेंट मील उस्ताद रिकवरी बड़ी वधिया है बाकी तुम हम ब्लॉगों से वेख नहीं रहे जे ना शरीर का मतलब कि कितना फर्क पिया पूरा 1 महीना मैंने होया लाते पहला मैं 4 महीने जो पिंड रहे आप ब्लॉगिंग करते रहे चलो लाते रहे एक्सरसाइज पर जो प्रॉपर अपने लिए टाइम कढ़ते ना यार ऐ शरीर पूरा ओके हों एक्सरसाइज लाने तो बाद जी अपनी होंगी ना मन कई बार अपने टेंशन होंगे कई चीज़ गुस्सा होंगे कई चीज़ा का वो जिम से कढ़ाया करो मेरा भरा है ना मैं इदा कर दाना मित्रों लेड़ा आप लिया मारते पर एक चीज की दिलों कहना जिनी कि ज्यादा खुशी हुई है ना तो मेरे जिंदगी 100-40% खुशियां पता कि चीज़ें होंगे जेडे मेरे नाल जुड़े जो मैं कमेंट पढ़ता रहा है ना ये चीज़ के करम वाले सपोर्ट होंगी नहीं है ना तो तकरीबन जी यूट्यूब के अपने जिन्हें भरा जुड़े आ मेरिया भैन जे वीर भरा उन्होंने घर के तक भी कई ब्लॉग वेखते है ना तो वो चीज़ मैं बड़ी खुशी दिंदी है ना तो हूँ भी खुशी कि गल की कि जो आप ब्लॉग पाया ही जिदे गल कही 365 दिन चैलेंज करते हैं आप तो मतलब कि एक दिन भी मिस नहीं करा कोशिश करा कि भावें 5 मिनट का ब्लॉग लैके आईए तो वह कमेंट मैं करना क्या है कि भाई जे तुम कहो कि आप करिए शुरू तो मैं ना कमेंटा की लैन ही लगी पी है कि सारे वालों हामी भरी हाँ दे हाँ मिलाई है कि आप करिए काम है ना तो बाबा सुख रखे फिर वो शुरू करा पिंड तो आ 2-4 दिन हफ्ता आप कट गए इतने जिदा निके मोटे काम जो करके पिंड तो एक वधिया स्टार्टिंग करा उस चीज़ की है ना 365 दिन वो टाइटल शुरू करा कि टाइटल 365 दिन का पहला दिन फिर अगर जी चीज़ ब्लॉग के होया करूगी वो दस दया करा है ना टाइटल लिख के कई बार नहीं भी दस्या करा इस चीज़ सरप्राइज़ रखा करा अज वाले दिन आप करना वो ये चीज़ हो सकती है करा कि जिदा सारे दिन के कई बार कहना कि बंद का मूड बड़ा खराब होंगे है ना बंदा कई गल करके
ਤੁਸੀਂ ਵੀ ਸਾਰੇ ਵਲੌਗ ਵੇਖਦੇ ਜੇ ਹਨਾ, ਤੁਸੀਂ ਵੀ ਇੱਕ ਕਈ ਵਾਰ ਬੰਦਾ ਆਪਣੇ ਅੰਦਰੋਂ ਟੁੱਟਾ ਹੁੰਦਾ ਵਾ, ਦੁਖੀ ਹੁੰਦਾ ਵਾ, ਕਿ ਉਹ ਚੀਜ਼ ਦੇ ਵਿੱਚ ਤੁਹਾਨੂੰ ਇੱਕ ਚੀਜ਼ ਵੇਖਣ ਨੂੰ ਮਿਲਣੀ ਕਿ 365 ਦਿਨ ਦੇ ਵਿੱਚ ਕਿਹੜੇ ਦਿਨ ਮੇਰਾ ਮੂਡ ਕਿੱਦਾਂ ਦਾ ਸੀ, ਕਿਹੜੇ ਦਿਨ ਮੈਂ ਕੀ ਕੀਤਾ, ਕਿਹੜੇ ਦਿਨ ਮੈਂ ਕਿੱਥੇ ਕਿੱਥੇ, ਹਰ ਇੱਕ ਚੀਜ਼ ਤੇ ਉਹਦੇ ਵਿੱਚ ਇਹ ਵੀ ਚੀਜ਼ਾਂ ਹੋਣੀਆਂ ਕਿ ਹਰ ਸਾਲ ਬੰਦਾ ਕੁਛ ਨਾ ਕੁਛ ਨਵਾਂ ਕਰਦਾ, ਹਰ ਸਾਲ ਬੰਦਾ ਕਿਤੇ ਨਾ ਕਿਤੇ ਘੁੰਮਣ ਜਾਂਦਾ, ਅਤੇ ਉਹ ਤਿੰਨ ਅੱਜ ਆਹ ਮਹੀਨੇ 'ਚ ਆਪਾਂ ਸ਼ੁਰੂ ਕਰਦਾਂਗੇ ਹੈ ਨਾ। ਅੱਜ ਕਿੰਨੀ ਤਰੀਕ ਹੋ ਗਈ, ਅੱਜ ਹੋ ਗਈ ਆ 7-8 ਹੋ ਗਈ ਹੈ ਨਾ, ਅੱਜ ਹੋ ਗਈ ਆ 7 ਹੋ ਗਈ ਆ ਹੈ ਨਾ, ਅਤੇ ਬਾਬਾ ਸੁੱਖ ਰੱਖੇ ਆਪਾਂ 15-20 ਤਰੀਕ ਦੇ ਵਿੱਚ ਵੀ ਸ਼ੁਰੂ ਕਰ ਦਾਂਗੇ, ਅਤੇ ਇਹ ਕਨਸੈਪਟ ਵਲੋਗਿੰਗ ਦੇ ਵਿੱਚ ਆਪਣਾ ਹੋਊਗਾ ਪਹਿਲਾਂ ਮੇਰੇ ਹਿਸਾਬ ਨਾਲ ਹੈ ਨਾ। ਆਪਣੇ ਤੋਂ ਪਹਿਲਾਂ ਹੋਰ ਵੀ ਕੋਈ ਵੀਰ ਕਰਦਾ ਹੋ, ਪਰ ਨਹੀਂ ਉਹ ਨਹੀਂ, ਉਹ ਉਹਨਾਂ ਦੀ ਮਰਜ਼ੀ ਹੈ ਨਾ, ਕੋਈ ਕਰਨ ਡਿਆ ਜਾਂ ਬਾਅਦ 'ਚੋਂ ਕਰਨਾ, ਕੋਈ ਪਹਿਲਾਂ ਕਰਨਾ, ਪਰ ਆਪਣੀ ਹਰ ਇੱਕ ਦੀ ਜਿਹੜੀ ਆ ਲਾਈਫ ਸਟਾਈਲ ਵੱਖਰਾ ਹੁੰਦਾ ਵਾ ਹੈ ਨਾ। ਅਤੇ ਬਾਬਾ ਸੁੱਖ ਰੱਖੇ, ਚਲੋ ਤੁਸੀਂ ਆਪਣੇ ਪਹਿਲਾਂ ਜਿਹੜੇ ਡੇਲੀ ਵਲੋਗਿੰਗ ਵਾਲੇ ਨੂੰ ਬਹੁਤ ਪਿਆਰ ਦਿੱਤਾ, ਅਤੇ ਬਸ ਹੁਣ ਅੱਗੇ ਇਹ ਵਲੋਗਾਂ ਲਈ ਕਿੱਲੀ ਮੈਂ ਨੱਪਕੇ ਰੱਖਣੀ ਆ, ਕਮੈਂਟਾਂ ਵਾਲੀ ਸ਼ੇਅਰ ਕਰਨ ਵਾਲੀ ਕਿੱਲੀ ਤੁਸੀਂ ਨੱਪਣੀ ਆ, ਕਿਉਂਕਿ ਅੱਗੇ ਵੀ ਇੱਕ ਦਿਨ ਗੱਲ ਕਹੀ ਕਿ ਜੇ ਕੋਈ ਤੁਹਾਨੂੰ ਚੀਜ਼ ਚੰਗੀ ਲੱਗਦੀ ਹੁੰਦੀ ਨਾ, ਜੇ ਤੁਸੀਂ ਹੱਸ ਖੇਡ ਲਿਆ ਜਾਂ ਤੁਹਾਨੂੰ ਕੋਈ ਚੀਜ਼ ਵਧੀਆ ਲੱਗੀ ਆ, ਉਹਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਹੈ ਨਾ, ਕਿਸੇ ਨਾ ਕਿਸੇ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਫਾਇਦਾ ਹੋਊਗਾ, ਅਤੇ ਵਧੀਆ ਵਾ ਹਾਂ, ਆਪਣੇ ਮਨ ਨੂੰ ਵੀ ਸਕੂਨ ਮਿਲੂਗਾ ਕਿ ਆਪਾਂ ਕੋਈ ਚੰਗਾ ਤਾਂ ਕੀਤਾ ਯਾਰ ਹੈ ਨਾ। ਵੈਸੇ ਤਾਂ ਆਪਾਂ ਤਕਰੀਬਨ ਕਿਸੇ ਨੂੰ ਖੁਸ਼ ਕਰ ਨਹੀਂ ਸਕਦੇ, ਪਰ ਆਪਣੇ ਵੱਲੋਂ ਬੈਸਟ ਕਰਨਾ ਕਿ ਆਪਣੇ ਵੱਲੋਂ ਕਿਸੇ ਦਾ ਨੁਕਸਾਨ ਨਹੀਂ ਆਪਾਂ ਕਰਨਾ, ਆਪਣੇ ਵੱਲੋਂ ਕਿਸੇ ਦਾ ਮਾੜਾ ਨਹੀਂ ਸੋਚਣਾ, ਆਪਣੇ ਵੱਲੋਂ ਆਪਾਂ ਚੰਗਾ ਹੀ ਕਰਨਾ, ਠੀਕ ਹੈ। ਬਾਕੀ ਇਹਨਾਂ 'ਤੇ ਪੈਣੀ ਸਿਰ 'ਚ ਸਵਾਈ ਹੁੰਦੀ, ਕੋਈ ਗੱਲ ਨਹੀਂ, ਪਰ ਆਪਣੇ ਵੱਲੋਂ ਆਪਣੇ ਮਨ ਨੂੰ ਤਸੱਲੀ ਚਾਹੀਦੀ ਆ, ਆਪਾਂ ਰੱਬ ਦੀ ਨਿਗਾਹ ਦੇ ਵਿੱਚ ਸਹੀ ਚਾਹੀਦੇ ਹੈ ਨਾ, ਆਪਣੀ ਨਿਗਾਹ ਸਹੀ ਚਾਹੀਦੀ, ਕੋਈ ਆਪਾਂ ਨੂੰ ਲੱਖ ਬੁਰਾ ਬਣਾ ਜੇ, ਲੱਖ ਬਦਨਾਮੀਆਂ ਕਰ ਜੇ, ਪਰ ਆਪਣੇ ਆਪ ਨੂੰ ਸਕੂਨ ਹੁੰਦਾ ਕਿ ਨਹੀਂ ਬਈ ਅਸੀਂ ਕਿਸੇ ਮਾੜਾ ਨਹੀਂ ਕੀਤਾ, ਆਹ ਚੀਜ਼ ਚਾਹੀਦੀ ਆ। ਸੋ ਆ ਜਾਓ ਚੱਲਦੇ ਹਾਂ, ਸੱਭਲ ਕੇ ਕਰਦੇ ਹਾਂ ਇਕੱਠੀ, ਜੇ ਉੱਠ ਪਏ ਇੰਨੇ ਤਾਂ ਠਾਵਾਂਗੇ ਜਾ ਕੇ। ਆ ਜਾਓ ਵੀ ਮਿੱਤਰਾ, ਪਹੁੰਚ ਗਏ ਯਾਰ, ਹੁਣੀ ਹੈ ਬੰਦੇ ਠਾਈਏ ਜਾ ਕੇ, ਜੇ ਨਾ ਉੱਠੇ ਹੋਏ। ਆ ਗਏ ਪੁੱਤਰ ਜੀ, ਆ ਗਏ ਜੀ, ਆ ਗਏ, ਖੋਲੋ ਭਾਈ, ਭਲਾ ਸ਼ੁਕਰ ਆ, ਬੰਦੇ ਉੱਠੇ ਸਾਡੇ ਹੈ, ਤੁਹਾਡਾ ਭਲਾ ਜੇ ਤੁਹਾਡਾ ਸੁੱਤੇ ਹੋਣੇ ਅਜੇ, ਨਹੀਂ ਗੈਂਗ ਉੱਠੀ ਪਈ ਆ, ਤੇ ਮੈਨੂੰ ਨੀ ਗੱਲਾਂ ਉੱਠਿਆ ਉੱਠਿਆ ਤੇਰਾ ਭਲਾ ਜੇ ਬੈ, ਚਾਚੀ ਹੁਣ ਉੱਠੇ ਪਏ, ਤੁਸੀਂ ਤੇ ਗੁਰ ਰਾਜੇ ਬਣੇ ਪਏ ਬੈਡ ਤੇ, ਸਪੈਸ਼ਲ ਬੈਡ ਤੇ ਚਾਚਾ, ਤੂੰ ਪੋਜ ਵੀ ਕਿਹੜਾ ਮਾਰਿਆ ਹੈ ਦੱਸਦਾ ਨੀ ਆ, ਪਰ ਇਹ ਬੈਡ ਤੇ ਜਿਹੜਾ ਪੈ ਜਾਂਦਾ ਨਾ, ਇਹ ਨਾ ਹਾਜ਼ਰੀ ਲਵਾਉਣੀ ਵੀ ਨੀ ਤੁਹਾਨੂੰ ਹੁਣ, ਦੋ ਮੈਂ ਆਪਣੇ ਹੱਥ ਹੱਥੀ ਪੜ ਲਏ ਬੰਦੇ ਦੋ, ਨਾ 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 ਚਾਚਾ, ਇਹ ਬੰਦੇ ਦੋ ਗਲਤ ਜਗ੍ਹਾ ਤੇ ਬਹਿ ਗਏ ਜੇ ਮਿੱਤਰੋ, ਇਹਨਾਂ ਦਾ ਹੁਣ ਕੰਮ ਖਰਾਬ ਹੋਣਾ ਪੈਣਾ, ਇਹੋ ਤੇ ਸਮਝ ਗਿਆ ਚਾਚਾ ਤੂੰ, ਸਿਆਣਾ ਬੰਦਾ ਹੁੰਦਾ ਫਿਰ ਹੈ। ਓਏ ਜੇ ਗੱਡੀ ਆਪਣੀ ਪਾਰਕਿੰਗ ਲਾ ਲੈ ਤੇ ਵਧੀਆ ਨਾ, ਜੇ ਦੱਸਦਾ ਨੀ ਆ, ਇਹ ਤੇਰੇ ਫਲੈਟ ਦੀ ਨੀ ਪਾਰਕਿੰਗ, ਫਿਰ ਥੱਲੇ ਜਾਏਗਾ ਚੰਗਾ ਰਹੇਗਾ, ਦੱਸਦਾ ਨੀ ਕਿਹੜੀ ਆ ਜਿਹੜੀ ਉਹਨੂੰ ਕੀ ਆ ਕੁਝ ਵੀ ਨੀ ਕਵੇ, ਕਹਿ ਨੀ ਸਕਦੇ ਕੁਝ, ਆਪਣੇ ਵੀ ਕਹਿ ਸਕਦੇ, ਉਹ ਮੰਨਦਾ, ਉਹ ਮੰਨਦਾ ਸਿੰਧੀਆਂ ਦਾ ਮੰਨਦਾ ਤੇਰੇ ਸਾਹਮਣੇ, ਜੇ ਉਹ ਆ ਗਿਆ ਜੇ ਮੰਨ ਗਿਆ ਮੈਨੂੰ ਫਿਰ ਕਹੀ, ਉਹ ਮੰਨਦਾ ਨੀ ਚੀਜ਼ ਨੂੰ, ਤੇ ਅਕਸੈਪਟ ਹੀ ਨੀ ਕਰਦਾ ਉਹ, ਆਂਦਾ ਮੈਂ ਚੱਲੀਆਂ ਨਾ, ਉਹ ਮੰਨਦਾ ਹੀ ਨਹੀਂ ਇਹਦੇ, ਸੈਂਤੀਆਂ ਨੂੰ ਮੰਗਾ ਉਹਨੇ, ਪਤਾ ਨਹੀਂ ਕਿੰਨੇ ਟਲ ਵੇਲਾ। ਹੈਲੋ ਤਬਾ ਤਬਾ ਉਹਦੇ ਠੋਕ ਦੇਣਾ ਆਪਾਂ ਸਾਰੇ ਨੇ, ਰੋਣ ਵਾਲਾ ਕਰ ਦੇਣਾ, ਆਜੋ ਥੱਲੇ ਵਾਜਾ ਵੇਲਾ, ਇੱਕ ਦਿਮਾਗ ਕਾਹਦੇ ਭੰਗੜੇ ਪੈਣੇ, ਖੁਸ਼ੀਆਂ ਕਹਿੰਦੇ ਜਿਹੜੀਆਂ ਮੇਰੇ ਨੂੰ, ਕੀ ਚੱਕਰ ਹੋਇਆ, ਅਮਰ ਨੂੰ ਭੁੱਖੇ ਮਾਰਨਾ ਦੋ ਦਿਨ, ਨਹੀਂ ਨਹੀਂ ਚਾਚਾ ਖੁਸ਼ੀ ਹੋਰ ਕੀ ਕਰਦੀ ਹੋ, ਆਜ਼ਾਦ ਚਾਚਾ, ਇਹਨੂੰ ਖੁਸ਼ੀ ਕਾਹਦੀ ਚੜੀ ਪਈ ਆ, ਆਜ਼ਾਦ ਹੋ ਗਿਆ, ਬੰਦੇ ਕੱਚੇ ਲਾ ਦੇ ਆ, ਲੋਕੇਸ਼ਨ ਬਲਾਗੀ ਦੀ ਬਾਈ ਕੈਬ ਕਰਕੇ ਸਕਾਈ ਲਾਰਕ, ਉਹ ਕਿਤੇ ਐਡਨ ਕੋਟ ਲਾ ਕੇ ਕੈਬ ਵਾਲਾ ਚੱਲ ਗਿਆ,
ਪਲਟੀਨੇ ਵਾਲਾ ਹਾਂ ਤਦੇ ਲੇਟ ਹੋਇਆ ਪਲਟੀਨੇ ਤੇ ਨਹੀਂ ਮੁੜ ਕੇ ਗੱਡੀ ਮੈਂ ਚੇਂਜ ਕੀਤੀ ਤੇ ਸਾਲੇ ਲੋਕੇਸ਼ਨ 115 ਸੈਕਟਰ ਤੁਹਾਨੂੰ ਖੱਜਲ ਕੀਤਾ ਨੇ ਫਿਰ ਗੱਲ ਕਰ ਦੀਗੇ ਤੇ ਅੱਜ ਇਹ ਵੀ ਖੱਜਲ ਤੇ ਹੀ ਆ ਨਾਲ ਹੋ ਗਿਆ ਸਾਡੀ ਬਾਦੂਆ ਲੱਗਦੀ ਆ ਦਾ 2000 ਇਹ ਚਾਚਾ ਮਹੰਦਰਾ ਕਰਤੇ ਪੈਂਦਾ ਮੂੰਹ ਦਾ ਹੁਣ ਤੁਸੀਂ ਸਾਰਿਆਂ ਨੂੰ ਦੱਸ ਦੇਣਾ ਵੀ ਤੇ ਮੈਂ ਚੱਪਲ ਪਾਈ ਹੀ ਥੱਲੇ ਹੋ ਜਾ ਮੈਂ ਤੂੰ ਦੱਸ ਤੇਰੇ ਚੱਪਲ ਜੁੜਾ ਦੇ ਮੇਰਾ ਹੱਥ ਆ ਛੱਡ ਲਾ ਤੇ ਦਵਾ ਦੇ ਝੜ ਪੁੱਛੇ ਤੇ ਹੋ ਜਾ नहीं मेनू ना मूह का मांदरा ध्यान किधर मुंह करी माड़ा फेस विखाई अपना एक मिनट करके पुछ लगे मांदरा किधर पैदा जगह का मूह का पंछी ना केड़े जानवर ना मिलता है बूट वे काले रंग दे किदां पा गया वी जिदां हैं चिप्स चुप सब लकाला आ गया ही होना यार होनी दे आ गए नहाते हो गए जे रेडी चलते हैं फिर चंडीगढ़ नूं हैं लो करो चेक तुसीं तेरे भरा दी बूट लैके आए बड़े दिन हो गए ही वेखना सिंपल जे पर इहदा इस पासे डिजाइन जिहड़े इहनां दे फिलहाल इह कराउंदा जी कल्ह नूं गल्लां इहने लवाया जी मेरा 10,000 रुपया हैं चल भी मित्रा आ जाओ फिर चलिए तेरा मुंह बारे गल कही दसो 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 कहना मछी मम्मी ने बाग भेजी जा बेटा लुट के आ रौनक मेला करो नजारे लो हासा मजा की जिंदगी जुर गई है गड्डी रही नवी दे हाल पेलो नवी गड्डी दा है जिथे मर्जी वेखो वे गुरुआ वे इधर वे वे की कुछ बन दिया हां तेरा भला जे तेरा केड़ी चीज़ हथ लवाई ना गुरुआ तेरा भला जे तेरा उस्ताद सादा नहीं है चाचा पता किंदा है सवेरे उठो नहाओ तो गुरुद्वारा साहिब जाओ उतो बाद फ्लैट आओ खाओ पियो जिम जाओ जिम तो आके फिर नहाओ तो खाओ पियो फिर कैफे जाओ फिर जिम तो वापस आओ फिर नहाओ तो खाओ पियो फिर जन्म यार है कदों कर वेख्या जिदा का मूह दा सवाल पूछ ले कोई नी तू रात मेरे को खाई पी दसी ना भी दस ना भी कड़दा कदों मैं तेरे से तेन तू नाल ही है तेन दस तू दस दी फिर बाद चो एक दिन गल जगे नू पुछ ले ठीक है स्टोरी पा दूं मैं इधर इधर लब मित्र अज फिर कहंदे सोने दी शॉपिंग करना है मैं नहीं मेरे किसी भरा ने करनी है अपने किन्ने भी नहीं है पास इतने लागे तो इतने इतने ता जा के लाते कि इधर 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 पासे पिछे जाते बह
ਇੱਥੋਂ ਸੋਨਾ ਲੈਣ ਦਾ ਇੱਕੋ ਇੱਕੋ ਸਾਡਾ ਕਾਰਨ ਹੈ ਉਹ ਅੱਗੇ ਜਾਂ ਤਾਂ ਚੜਾ ਦਿੰਦੇ ਇੱਥੋਂ ਫੇਰ ਆ ਗਏ ਬਸ ਠੀਕ ਹੈ ਵਰੀ ਜਾ ਮਿੱਤਰਾ ਕਿਸੇ ਭਰਾ ਨਾ ਗਿਆ ਸੀ ਕੋਈ ਚੀਜ਼ ਲੈਣ ਅਤੇ ਇੱਕ ਚੀਜ਼ ਬਾਬੇ ਦੀ ਕਿਰਪਾ ਨਾਲ ਆਪਣੀ ਹੋਰ ਬਣ ਗਈ ਜੀ ਹੋਰ ਬਣ ਗਈ ਮਤਲਬ ਕਿ ਉਹ ਵਿੱਚ ਥੋੜ੍ਹੇ ਜਿਹੇ ਵਿੱਚ ਥੋੜ੍ਹੇ ਜਿਹੇ ਪੈਸੇ ਪਾ ਕੇ ਬੜੀ ਸੋਹਣੀ ਚੀਜ਼ ਬਣ ਗਈ ਇੱਕ ਤੁਹਾਨੂੰ ਵਿਖਾਵਾਂ ਵੇਖਣੀ ਚਾਹੋਗੇ ਲੈ ਵੀ ਬੰਦੂ ਕਰੋ ਚੈੱਕ ਫਿਰ ਕਰੋ ਚੈੱਕ ਇੱਧਰ ਮਾਰਦੇ ਲੋਕ ਪੈਣ ਚੇਂਜ ਹੋ ਗਿਆ ਜੇ ਸਿਰਫ ਜ਼ਿਆਦਾ ਨਹੀਂ ਢਾਈ ਘੋਲੇ ਵਿੱਚ ਪੈ ਜਾ ਢਾਈ ਕੁ ਟੋਲੀ ਹੋਰ ਪਵਾ ਕੇ ਇਹਦੇ ਵਿੱਚ ਆਹ ਡਿਜ਼ਾਇਨ ਮਿਲ ਗਿਆ ਆਪਾਂ ਨੂੰ ਅਤੇ ਮੈਂ ਇੰਨਾ ਕਹਿੰਦੀ ਹਾਂ ਗੱਲਾਂ ਦੋ ਭਰਾ ਮੇਰੇ ਨਾਲ ਸੀ ਮੈਂ ਕਿਹਾ ਰੁਪਇਆ 76,000 ਦਾ ਉਹ ਇੱਧਰ ਮੈਨੂੰ ਦੋਵਾਂ ਭਰਾਵਾਂ ਨੇ ਕਿਰਪਾ ਕੀਤੀ ਅਤੇ ਵੇਲੋ ਚੀਜ਼ ਬਣ ਗਈ ਹੈ ਇਕੱਲਾ ਬੰਦਾ ਕਿਹਾ ਚੁੱਕਿਆ ਨਹੀਂ ਇਹੋ ਸੱਜਣ ਮੈਂ ਤੇਰਾ ਸਾਰਿਆਂ ਨੂੰ ਦੇਵੇ ਇਹੋ ਜਿਹੜਾ ਆਪਣੇ ਮੈਨੂੰ ਦਿੱਤੇ ਆ ਸੱਜਣ ਮੈਂ ਤਾਂ ਚੰਗੇ ਦਿੱਤੇ ਅਤੇ ਗਾਂਡੂ ਉੱਡੇ ਤੇਰਾ ਆਪਣੇ ਪਰ ਹੌਲੀ ਹੌਲੀ ਉਹ ਗਾਂਡੂਆਂ ਕਰਕੇ ਅਗਲਾਈ ਉਹ ਯਕਨਾ ਉਹ ਗਾਂਡਵਾਂ ਨੇ ਕਰਕੇ ਅਗਲਾ ਹੀ ਜਿਹੜਾ ਸਿਖਾ ਗਈ ਖਿੱਚ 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 ਤੇਲ ਵੀ ਪਾ ਲਈਏ ਇਹਨਾਂ ਦਾ ਭਲਾ ਹਜੇ ਤੇਰਾ ਤੇਲ ਪੋਇਆ ਜਾਵੇ ਜੱਗੇ ਨੇ ਗੱਡੀ ਪੂਰੇ 100 ਰੁਪਏ ਦਾ ਕਿੰਨੇ ਚਲਾਣ ਜਿਹੜੇ ਬੰਦੇ ਨੇ ਜੱਗੇ ਦੀ ਗੱਡੀ ਲੈਣੀ ਹੋਈ ਨਾ ਉਦੋਂ ਤਾਂ ਮਹਿੰਗੇ ਭਾਅ ਦੀ ਵੇਚਦੇ ਹਾਂ ਪਰ ਇਹਨੂੰ ਇਹ ਗੱਲ ਪੁੱਛ ਲਿਓ ਕਿ ਵੀਰ ਇਹਦੇ ਚਲਾਣ ਕਿੰਨੇ ਨਹੀਂ ਵੇਹੜਾ ਜੱਗੇ ਗੁਰੂਆ ਸਾਨੂੰ ਲੱਗ ਓਏ ਵੇਖ ਲਾ ਓਏ ਹੌਲੀ ਕਿੱਥੇ ਆ ਉਹ ਜਾ ਗੁਰੂਆ ਸਾਰੀਆਂ ਲੇਟਾਂ ਕ੍ਰੋਸ ਕਰਨ ਡਿਆ ਬੰਦਾ ਇਹ ਤੇ ਆ ਕੇ ਵਲੌਗ ਪੰਜਾਬ ਪੁਲਿਸ ਵਾਲਿਆਂ ਨੇ ਚਲਾਈ ਚੰਡੀਗੜ੍ਹ ਪੁਲਿਸਾਂ 'ਚ ਜੇ ਕੋਈ ਬੰਦਾ ਵੇਹਦਾ ਹੈ ਨਾ ਘਰੇ ਆਉਣੇ ਚਲਾਣ ਲੈ ਕੇ ਇਹਨਾਂ ਨੇ ਆਉਣਾ ਵੀ ਵੀਰ ਜੀ ਗੱਡੀ ਚਾਹੀਦੀ ਹੈ ਸਾਨੂੰ ਅਸੀਂ ਬੌਂਡ ਕਰਨੀ ਆ ਬੜੇ ਮੰਮੀਆਂ ਦੀ ਹੈਗੀ ਮੈਂ ਜਿਹੜੇ ਪਾਰਸਲ ਲੈ ਜਾਂਦੇ ਨਾ ਉਹਨਾਂ ਦੀ ਪਰਚੀ ਆਉਂਦੀ ਉਹਦੇ ਤੇ ਚਲਾਣ ਚੰਡੀਗੜ੍ਹੋਂ ਤੇਰਾ ਭਲਾ ਅੱਛਾ ਉੱਥੇ ਚੱਲ ਜਾਂਦੇ ਆਪਣੇ ਘਰੇ ਹਾਂ ਘਰੇ ਆਉਂਦੇ ਤੇਰਾ ਭਲਾ ਪਰ ਨਹੀਂ ਤੂੰ ਜਾਣ ਕੇ ਗਿਫਟ ਲੈਣ ਲੈ ਕੀ ਤੈਨੂੰ ਕੀ 30 ਦਿਨ ਕੀ ਮਤਲਬ ਚੱਕਰ ਕੀ ਆ ਨਹੀਂ ਵੈਸੇ ਹੀ ਵੈਸੇ ਹੀ ਵੇਚਣੀ ਥੋੜੀ ਕਿਸੇ ਦਿਨ ਧੀ ਭਣੇ ਕਰਦੀ ਨਾ ਨਾ ਜਗੇ ਸਾਡਾ ਬੜਾ ਹੀ ਤੈਨੂੰ ਗੱਡੀ ਨੀ ਗਲਤ ਚਲਾਈ ਬਸ ਲਾਈਟਾਂ ਕ੍ਰੋਸ ਕਰਨੀ ਜਿਸ ਤਰੀਕੇ ਜਿੰਨੀਆਂ ਮਰਜ਼ੀ ਕਰ ਹੋਰ ਕੋਈ ਨੀ ਆ ਇਹਨਾਂ ਨੇ ਆਉਣੀਆਂ ਬੁੜੀਆਂ ਜਾ ਰਹੀਆਂ ਧਿਆਨ ਇਹਨਾਂ ਦਾ ਰਹਿੰਦਾ ਕੁੜੀਆਂ ਵੱਲ ਆਰਡਰ ਤਾਂ ਹੀ ਧਿਆਨ ਸੁਣਿਆ ਨੀ ਬੰਦਿਆਂ ਨੇ ਹੁਣ ਖਾਣਾ ਪੈਣਾ ਧੱਕੇ ਨਾਲ ਚਾਚੇ ਨੇ ਕੱਛੀ ਪਾਈ ਸਿਰ ਨੂੰ ਤੂੰ ਗੁਰੂ ਬੰਦੇ ਨੇ ਕੋਈ ਨਾ ਕੋਈ ਬਣਾਈ ਤੁਰਿਆ ਆਉਂਦਾ ਹੈ ਦੱਸ ਦੇਣੀ ਆ ਉਹਦੇ ਅੰਬਰ ਸਰ ਬਾਲ ਨੀ ਕਟਾਉਂਦਾ ਉਹਦਾ ਲੜ ਪੈ ਨਾ ਨੂੰ ਦੱਸ ਚਾਚਾ ਨਾਲ ਚੋਚ ਲਾਉਂਦਾ ਚਾਚਾ ਜਦੋਂ ਆਇਆ ਨਾ ਕੰਮ ਵਾਲਾ ਲੱਗਦਾ ਹੋਣਾ ਉਹਨੂੰ ਵੇਖੀ ਬੈਠ ਲੈ ਸ਼ੁਕਰ ਹੈ ਤੁਸੀਂ ਨਾਲ ਆਏ ਕਿ ਨੇ ਨੀ ਕਹਿੰਦਾ ਬਾਈ ਸਫਾਈ ਕਰੀ ਮੜੀ ਤਰਾਈ ਪੈਸੇ ਲੱਗਣੇ ਉਹਦਾ ਪੈਸਾ ਕੋਈ ਨੀ ਤੈਨੂੰ ਸ਼ਰਮ ਤੇ ਨੀ ਆਈ ਹੋਣੀ ਫੇਰ ਅੰਦਰ ਆ ਗਿਆ ਤੈਨੂੰ ਦੱਸਿਆ ਜਿੰਨਾ ਚਿਰ ਮੱਛੀ ਪਈ ਹੈ ਨਾ ਮੈਂ ਕਸ਼ੀ ਪਈ ਫਿਰ ਸਿਰ ਨੂੰ ਦੱਸ ਦੇਣੀ
ਬਾਹਰ ਆਂਟੀ ਇਹਨੂੰ ਢਾਲਾ ਲੱਗੀ ਕਿਹਨੂੰ ਆਂਟੀ ਸ਼ਕਲ ਤੇ ਤੇਰੀ ਹੀ ਚੋਲਾ ਲਈ ਉਹਦੇ ਤੇ ਯਾਰ ਲੱਗਦਾ ਹੀ ਜਾਣਾ ਇਹ ਕਿਦਾਂ ਫੀਲ ਹੁੰਦਾ ਸ਼ਾ ਲੱਤਾਂ ਬੜੀਆਂ ਤਾਂ ਨੂੰ ਜਾਣ ਦੀ ਸਾਲਿਆ ਤੇ ਕੈਮਰਾ ਬੜਾ ਸਾਦਾ ਚਾਚੇ ਸਾਰੇ ਦੰਦ ਹੀ ਦਿਖ ਪਏ ਕਿੰਨੇ ਖੱਟੇ ਬਾਤ ਨਹੀਂ ਉਹ ਗੁਰੂਆ ਮਸ਼ੀਨ ਕਿਉਂ ਨਹੀਂ ਅੜਨਾ ਉਹਦਾ ਐਵੇਂ ਨੂੰ ਕਰਦਾ ਹੁੰਦਾ कल करावा कल गला परसों जावांगे पिंड नूं सारी शफल गैंग नाल ही जानी पिंड बहुत ज्यादा हत्थ होने वाली आ बीमार कुछ भी भावे जिसे मेरी तुरे फिर बस को मतलब की ओर ए चीज लेनी है अज की किया जिंदगी जीन डे पिछे किन्निया चीजा हंडाउन डे चीजा सारे खुलनी आप लोग चल फिर नप दे किली चाचा तो इदा कहते कुरा हा चाचा फिर ओ गल हाथ नहीं लाना दो दिन वाला नू शाह ने चिट्टा जा पाउडर पाता मैं ठीक है ये मिलूगा अड्डे जितने अमृतसर ਮੇਰੇ ਇਥੋਂ ਲੈ ਦਿੰਦੇ 800 ਰੁਪਏ ਦਾ ਦਫਾ ਕਰ ਤੇ ਨਾਈਸਲ ਪਾਊਡਰ ਪਾਇਆ ਚੰਗਾ ਤੇ ਨਾਲੇ ਪਿੰਤ ਮਰੂਗੀ ਓਏ ਆ ਗਈ ਅਸਲੀ ਤੇਰੀ ਉਹ ਆਈ ਆ ਇਹ 2500 ਦੀ ਗੁਰੂਆ ਇਹ ਵੀ ਮਹਿੰਗੀ ਐਡਮਾ ਲੋਡੇ ਵਾਰ ਰਹਿਣੇ ਵੀ ਯਾਰ ਟੈਨਸ਼ਨ ਨਾ ਲੈ ਚਾਚਾ ਸਭ ਕੁ ਰਹੂਗਾ ਹੈ चाचा पता क्यों ना रेट दस वा कल जो शहर शुरू गया माड़ा मोटा निकी होगी तेरे तेन कहने बनू बाद अपनी मार लगन नहीं लागे क्यों चाचा कितना चलू कम मतलब की पैसे तू ही देने एडीएम नहीं है तू समझ क्यों नहीं डग गल भैन बंद कराता जो मैं जगे ना होना पिछली बार दसता भी नो रिस्क नहीं मैं लेना होना हां ਰੋਲਾਂ ਵਾਲਾ 500 ਮੈਂ ਥੱਲੇ ਲਗਾ ਕੇ ਰੱਖਿਆ ਹੀ ਬਸ ਭੁੱਖਾ ਨਹੀਂ ਮਰਨਾ ਇਹ ਨਹੀਂ ਤੂੰ ਮੱਥਾ ਲਾਉਣ ਦਿੰਦਾ ਕਿਹੜਾ ਰੂਲਸ ਵੇਲੀਆਂ ਹਾਂ ਅਸਾਂ ਨਹੀਂ ਕਾਫੀ ਨਹੀਂ ਆਈ ਯਾਰ ਕਾਫੀ ਨਹੀਂ ਮੰਗਾ ਕੇ ਇਹ ਦੇ ਕਾਫੀ ਬੰਦੇ ਪੀਣੀ ਭਾਈ ਕੀ ਪੁੱਛ ਲੈ ਭਾਈ ਨੂੰ ਮੈਂ ਪੀਆਂਗਾ ਭਾ ਪੀਣੀ ਠੰਡੀ ਕਿ ਠੰਡੀ ਨਹੀਂ ਠੰਡੀ ਪੀਆਂ ਤੱਤੀ ਨਹੀਂ ਪੀਣੀ ਮੰਮਾ ਤੁਸੀਂ ਕੋਲਡ ਕਿਉਂ ਨਹੀਂ ਹੋ ਅਸੀਂ ਹੌਟ ਸਕਰ ਪਾ ਦਿਓ ਇਹਨੂੰ ਨਾਲ ਪੜੇ ਸਾਨੂੰ ਵੀ ਹੌਟ ਹੀ ਲਿਆਈ ਫਿਰ ਆਈਟਮ ਕੰਮ ਹੌਟੋ ਹੌਟ ਹੀ ਹੋਏ ਓਕੇ ਰਿਪੋਰਟ ਕਰਾ ਦੀ ਓਏ ਸਣੀ ਏ ਲੈ ਬੜਾ ਇੱਕ ਅੱਧਾ ਅੱਜ ਮੈਂ ਜਿਮ ਦੇ ਵਿੱਚ ਮਤਲਬ ਲੈ ਪੈਣੀ ਮੈਣੇ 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 ਮੈਣੇ
ਬੰਦਿਆਂ ਨੂੰ ਖੱਜਲ ਖੁਜਲ ਕਰਕੇ ਤੇ ਤੂੰ ਹੁਣ ਆ ਗਿਆ ਵਾ ਅਸੀਂ ਕੈਬਾਂ ਤੇ ਆਈਏ ਤੇ ਤੂੰ ਬੁੜੀਆਂ ਨੂੰ ਮਿਲੇ ਤੂੰ ਬੁੜੀਆਂ ਨੂੰ ਮਿਲੇ ਮਹਿਕਮੇ ਮੇਰੇ ਨਾਲ ਇੱਦਾਂ ਕਰਦੇ ਖਰਾਬੀਆਂ ਉੱਪਰ ਕਿੰਨੀਆਂ ਕਰਦਾ ਤੂੰ ਤੂੰ ਬਾਜਾ ਬਾਜਾ ਹੈ ਮਹਿਕਮੇ ਵਾਲੇ ਸਾਡੇ ਨਾਲ ਪੰਗਾ ਲੈ ਉਹ ਚਾਚਾ ਦੱਸ ਦੇ ਨੀ ਜੇ ਕਲਾਸ ਲਾਈ ਲੱਗਦਾ ਜੱਗੇ ਦੀ ਲਾਏ ਕਲਾਸ ਲਾਏ ਜੇ ਹੈ ਮੈਨੂੰ ਕੱਚੇ ਲਾ ਕੇ ਰੱਖਣ ਡਿਆ ਆਪਾਂ ਨੂੰ ਬਹੁਤ ਕੱਚੇ ਲਾਉਣ ਡਿਆ ਬੰਦਾ ਯਾਰ ਜੱਗਾ ਚੰਗਾ ਫਿਰ ਕਿੱਥੇ ਚੱਲਿਆ ਚਲੀਏ ਜਿਮ ਨੂੰ ਹੈ ਯਾਰ ਹੋਣੀ ਤੇ ਹੋ ਗਏ ਰੈਡੀ ਇਹ ਆਪਣਾ ਜਿਹਦੇ ਵਿੱਚ ਪ੍ਰੋਟੀਨ ਤੇ ਜਿਹੜਾ ਆਪਣਾ ਜਿਮ ਦੇ ਨਾਲ ਨਾਲ ਪੀਦਾ ਬੀ ਸੀ ਏ ਹਨਾ ਤੇ ਪ੍ਰੀ ਵਰਕਆਊਟ ਸੋ ਮਿੱਤਰੋ ਟਾਈਮ ਹੋ ਗਿਆ ਜੇ 7:30 ਅਤੇ ਬਾਬਾ ਸੁੱਖ ਰੱਖੇ ਦੇ ਵਿਹਨੇ ਆਪਣੀ ਵਾਪਸੀ ਕਿੰਨੇ ਵਜੇ ਹੁੰਦੀ 10 ਵੱਜਣਗੇ ਮੇਰੇ ਹਿਸਾਬ ਨਾਲ ਹੈ ਨਾ ਇੱਕ ਆਪਣਾ ਭਰਾ ਆ ਉਹਨੂੰ ਨਾਲ ਪਿੱਕ ਕਰਨਾ ਆ ਅਤੇ ਕਰਕੇ ਫਿਰ ਚੱਲਦੇ ਹਾਂ ਜਿਮ ਨੂੰ ਆ ਜਾਓ ਫਿਰ ਜਦੋਂ ਮੈਂ ਵਿਹਲਾ ਵਾਂ ਮੈਂ ਤੁਹਾਡੇ ਕਮੈਂਟ ਪੜ੍ਹਦਾ ਨਾ ਅਤੇ ਹੁਣ ਵੀ ਨਾ ਜਦੋਂ ਮੈਨੂੰ ਨਹੀਂ ਕਿਹਾ ਤਾਂ ਮੈਂ ਬੈਠਾ ਨਾ ਵਿਹਲਾ ਕਮੈਂਟ ਪੜ੍ਹਨ ਲੱਗ ਪਿਆ ਅਤੇ ਆਹ 3-4 ਬਲੋਗਾਂ 'ਚ ਆਹ ਕਮੈਂਟ ਬੜੇ ਪੜ੍ਹੇ ਵੀਰਾਂ ਦੇ ਕਿ ਬਈ ਤੂੰ ਜੋ ਚੀਜ਼ ਹੁੰਦੀ ਰੀਅਲ ਵਿਖਾਉਂਦਾ ਜਿੱਦਾਂ ਦਾ ਉੱਦਾਂ ਦੱਸ ਦਿੰਦਾ ਅਤੇ ਜਾਣ ਮੇਰੀ ਇਹ ਕਿਹੜੀ ਚੀਜ਼ ਹੈਗੀ ਜਿੱਦਾਂ ਆਪਾਂ ਜਿੱਦਾਂ ਕਰਨ ਡੇ ਹਾਂ ਜ਼ਿੰਦਗੀ ਦੇ ਵਿੱਚ ਉਹੀ ਦੱਸਣਾ ਹੈ ਨਾ ਵਲੋਗ ਹੋਰ ਕਿਹੜੀ ਚੀਜ਼ ਦਾ ਹੁੰਦਾ ਹੈ ਨਾ ਮੇਰੀ ਜਾਣ ਜੋ ਕੁਛ ਆਪਾਂ ਕਰਦੇ ਹਾਂ ਸਾਰਾ ਦਿਨ ਦੇ ਵਿੱਚ ਜੋ ਕੁਛ ਚੀਜ਼ ਲਈ ਆ ਜਾਂ ਕੋਈ ਨਵੀਂ ਲਈ ਪੁਰਾਣੀ ਲਈ ਵਿੱਚ ਹੀ ਹੈ ਨਾ ਜੋ ਕੁਛ ਵੀ ਸਾਰਾ ਦਿਨ ਕਰ ਲਈ ਤਾਂ ਡੇਲੀ ਰੂਟੀਨ ਦੇ ਵਲੋਗ ਦਾ ਮਤਲਬ ਵੀ ਇਹ ਚੀਜ਼ ਹੈ ਹੈ ਨਾ ਜਿੱਦਾਂ ਵੀ ਹੈਗੀ ਉੱਦਾਂ ਵਿਖਾਉਣੀ ਪੈਣੀ ਹੈ ਜੇ ਆਪਾਂ ਫੇਕ ਵਿਖਾਵਾਂਗੇ ਜਾਂ ਦੋ ਜਿਹੜੀ ਫੋਰਮੈਲਿਟੀ ਹੁੰਦੀ ਨਾ ਬੰਦਾ 2-4 ਦਿਨ ਹਫ਼ਤਾ ਕਰ ਲੂਗਾ ਹੈ ਨਾ ਬਾਹਲਾ ਟਾਈਮ ਨਹੀਂ ਕੀਤੀ ਜਾ ਰਹੀ ਹੈ ਨਾ ਫੇਕ ਬਣ ਕੇ ਬੰਦੇ ਕੋਲ ਲੰਮਾ ਟਾਈਮ ਨਹੀਂ ਰਿਹਾ ਜਾਂਦਾ ਹੈ ਨਾ ਹੁਣ ਆਪਾਂ ਹੁਣ ਸਾਲ ਤਾਂ ਹੋ ਹੀ ਚੱਲਿਆ ਭਾਵੇਂ ਸਾਲ ਦੇ ਵਿੱਚ ਆਪਾਂ 2 ਮਹੀਨੇ ਵਲੋਗਿੰਗ ਕਰਕੇ ਫਿਰ ਵਿੱਚੋਂ ਬੰਦ ਕਰ ਲਈ ਦੀ ਫਿਰ ਚੱਲ ਸ਼ੁਰੂ ਕਰ ਦਈ ਦੀ ਆ ਚਲੋ ਉਹ ਤਾਂ ਹੁਣ ਵਧੀਆ ਚੀਜ਼ ਇੱਕ ਆਪਾਂ ਸੋਚੀ ਚਲੋ ਦਿਮਾਗ 'ਚ ਇੱਕ ਆਈਡੀਆ ਆ ਉਹ ਵੇਖ ਕੇ ਵੀਰਾਂ ਕਿ ਆਪਾਂ ਵਲੋਗਿੰਗ ਡੇਲੀ ਕਰਨੀ ਪਰ ਮਤਲਬ ਕਿ ਰੈਗੂਲਰ ਕਰਨੀ ਵਿੱਚ ਇੱਕਦਮ ਵੀ ਮਿਸ ਨਹੀਂ ਕਰਨਾ ਹੈ ਨਾ ਉਹ ਚੀਜ਼ ਬੜੀ ਘੈਂਟ ਹੋਣ ਵਾਲੀ ਮੇਰੇ ਹਿਸਾਬ ਨਾਲ ਮਜ਼ਾ ਆਊਗਾ ਉਹਦੇ ਵਿੱਚ ਸਾਰਿਆਂ ਹੈ ਨਾ ਅਤੇ ਬਾਕੀ ਵੇਖੋ ਜਿੱਦਾਂ ਜੋ ਰੱਬ ਨੂੰ ਮਨਜ਼ੂਰ ਹੈ ਨਾ ਕਿੱਦਾਂ ਕਿੱਦਾਂ ਹੁੰਦੀ ਆ ਉਹਦੇ ਵਿੱਚ ਕੀ ਚੀਜ਼ਾਂ ਹੁੰਦੀਆਂ ਉਹਦੇ 'ਚ ਸਭ ਤੋਂ ਵਧੀਆ ਚੀਜ਼ ਜਿਹੜੀ ਅੱਗੇ ਵੀ ਮੈਂ ਗੱਲ ਕੀਤੀ ਸੀ ਦੁਪਹਿਰੇ ਕਿ ਸਭ ਤੋਂ ਵਧੀਆ ਚੀਜ਼ ਇਹ ਹੋਣੀ ਆ ਕਿ ਇੱਕ ਇੱਕ ਦਿਨ ਦੇ ਵਿੱਚ ਆਪਣੇ ਕੈਪਚਰ ਹੋਣੀ ਚੀਜ਼ ਕਿ ਆਹ ਦਿਨ ਕੀ ਕੀਤਾ ਸੀ ਆਹ ਵਾਰ ਕੀ ਕੀਤਾ ਸੀ ਹੈ ਨਾ ਜਿੱਦਾਂ ਹੁਣ ਮਿਸ ਕਰ ਜਿਹਦਾ ਹਫ਼ਤਾ ਹਫ਼ਤਾ ਨਹੀਂ ਪਾਈ ਦੇ ਮਹੀਨਾ ਮਹੀਨਾ ਵਲੋਗ ਨਹੀਂ ਪਾਈ ਦੇ ਹੈ ਨਾ ਉਹ ਸਾਰੇ ਚੀਜ਼ਾਂ ਉਹ 'ਚ ਕੈਪਚਰ ਹੋਣ ਤਿਆਰੀ ਰਹਿਣੀ ਆਪਣੀ ਐਂ ਮਾਰਦੀ ਨਾ ਚਮਕਾਂ ਟਮਕਾਂ ਪਰ ਧਵਾਈ ਨਹੀਂ ਗਈ 2-3 ਦਿਨ ਹੋ ਗਏ ਆ ਸਵੇਰੇ ਧਵਾਵਾਂਗੇ ਇਹਨੂੰ ਕੱਲ੍ਹ ਜਾਂ ਪਰਸੋਂ ਜਦੋਂ ਪਿੰਡ ਜਾਣਾ ਹੋਊਗਾ ਨਾ ਉਦੋਂ ਧਵਾਈ ਖੜਾਂਗੇ ਮਤਲਬ ਯਾਰ ਹੁਣ ਨਿਕਲ ਚੱਲੇ ਜਿਮ ਨੂੰ ਪਰ ਅੱਜ ਆਪਾਂ ਹੋਰ ਕਿਤੇ ਜਿਮ ਜਾਵਾਂਗੇ ਜਿਹੜਾ ਆਪਣਾ ਨਾਲ ਦਾ ਸੱਜਣੇ ਨਾ ਉਹ ਕਹਿੰਦਾ ਆਪਾਂ ਹੋਰ ਕਿਤੇ ਚੱਲਦੇ ਹਾਂ ਅੱਜ ਹੈ ਨਾ ਅਤੇ ਇਹ ਚੀਜ਼ ਦਾ ਪਤਾ ਕੀ ਫਾਇਦਾ ਹੁੰਦਾ ਜਦੋਂ ਆਪਾਂ ਹੋਰ ਕਿਤੇ ਜਾ ਕੇ ਜਿਮ ਲਾਉਂਦੇ ਹਾਂ ਇੱਕ ਤਾਂ ਵਾਈਬ ਚੇਂਜ ਹੋ ਜਾਂਦੀ ਹੈ ਨਾ ਕਿ ਥੋੜ੍ਹੀ ਜਿਹੀ ਫੀਲਿੰਗ ਜਿਹੀ ਹੋਰ ਆਉਣ ਡੈ ਪੈਂਦੀ ਨਵੇਂ ਨਵੇਂ ਥਾਂ 'ਤੇ ਅਤੇ ਇੱਕ ਐਕਸਰਸਾਈਜ਼ ਵੀ ਥੋੜ੍ਹੀ ਜ਼ਿਆਦਾ ਵਧੀਆ ਲੱਗਦੀ ਮੇਰੇ ਹਿਸਾਬ ਨਾਲ ਜਿੱਥੇ ਆਪਾਂ ਰੋਜ਼ ਜਾਂਦੇ ਸੀ ਨਾ ਉੱਥੇ ਤੁਹਾਨੂੰ ਪਤਾ ਫਿਰ ਗੱਲ ਫਿਰ ਉਹ ਆ ਗਈ ਨਾ ਦਾਲ ਰੋਜ਼ ਖਾਵਾਂਗੇ ਤਾਂ ਮਜ਼ਾ ਨਹੀਂ ਆਏਗਾ ਕਿਤੇ ਕਿਤੇ ਪਨੀਰ ਨੂੰ ਵੀ ਹੱਥ ਪਾ ਲੈਣਾ ਚਾਹੀਦਾ ਹੈ ਅੱਜ ਅਸੀਂ ਪਨੀਰ ਨੂੰ ਹੱਥ ਪਾਉਣ ਚੱਲੇ ਹਾਂ ਮਤਲਬ ਹੋਰ ਕੇ ਜਿਮ ਚੱਲੇ ਹਾਂ ਲੈ ਵੀ ਮਿੱਤਰਾ ਵਰਕਆਊਟ ਹੋ ਗਿਆ ਜੁੱਕੇ ਰਿਪੋਰਟ ਟਾਈਮ ਥੋੜ੍ਹਾ ਸੀ ਸਾਡੇ ਕੋਲ ਕਿਉਂਕਿ ਅੱਜ ਅਸੀਂ ਹੋਰ ਕੇ ਜਿਮ ਆਏ ਅਤੇ ਇਹ ਜਿਮ 10 ਵਜੇ ਬੰਦ ਹੋ ਜਾਂਦਾ ਅਤੇ ਜਿਮ ਦੇ ਵਿੱਚ ਫਿਰ ਵਲੋਗ ਸ਼ੂਟ ਕੀਤਾ ਹੀ ਨਹੀਂ ਅਤੇ ਬਸ ਇਹ ਕਿ ਛੇਤੀ ਛੇਤੀ ਐਕਸਰਸਾਈਜ਼ ਲੱਗ ਜੇ ਕਿਉਂਕਿ ਸ਼ਾਮ ਦਾ ਜਿਹੜਾ ਵਰਕਆਊਟ ਹੈ ਨਾ ਉਹਦੇ 'ਚ ਡਬਲ ਮਸਲ ਹੁੰਦਾ ਸਵੇਰੇ ਕਾਹੜੀ ਹੁੰਦੀ ਸ਼ਾਮ ਦੇ ਵਿੱਚ ਹੁਣ ਚੈਸਟ ਅਤੇ ਸ਼ੋਲਡਰ ਲਾਇਆ ਅਤੇ ਤੁਹਾਨੂੰ ਪਤਾ 10-15 ਮਿੰਟ ਵਾਰਮ ਅਪ ਕਰਦੇ ਲੰਘ ਜਾਂਦੇ ਹੈ ਨਾ ਅਤੇ ਉਹ ਚੱਕਰ ਦੇ ਵਿੱਚ ਅੰਦਰ ਵਲੋਗ ਸ਼ੂਟ ਕੀਤਾ ਹੀ ਨਹੀਂ ਗਿਆ
सो हूँ डाइट लीए जा के एह शड्यूल जे हिमालय चंडीगढ़ भी मित्रा यार होनी जा गई कैफे इतों डाइट खावे घैंट जी एक मील नाल पैक करावे तो घर लैके जावे तो सौन तो पहले खावे सौन तो पहले दो मील होर खाने एक इतों पैक करा के लैके जाना एक सौन लग्या उतो पहला एक मील खाना यार गुड नाइट होनी यार होना है ना भी मतलब नैचुरल प्रोटीन शेक अपना ज्यादा काम चलन दिया नैचुरल ही एक मील आप पैक कराना बस निकलिए चल वे मित्रा चलिए घर को ਲੈ ਵੀ ਮਿੱਤਰਾ ਇੱਕ ਮੀਲ ਆਪਾਂ ਡਾਈਟ ਦਾ ਪੈਕ ਕਰਾ ਲਿਆ ਜੀ ਅਤੇ ਇੱਕ ਆਪਾਂ ਖਾ ਲਿਆ ਜੀ ਅਤੇ ਹੁਣ ਘਰ ਜਾ ਕੇ ਜਾਵਾਂਗੇ ਆਨੰਦ ਲਵਾਂਗੇ ਗਏਗਾ ਆਪਣੀ ਸਾਰੀ ਗਈ ਗਏ ਪਾਸੇ ਯਾਰ ਨਿਕਲੇ ਐਂ ਕਿਤੇ ਭੂਤ ਅੰਕਲ ਨਾ ਆਏ ਨਾ ਕਿਤੇ ਅੱਜ ਲੈ ਵੀ ਮਿੱਤਰਾ ਆਪਾਂ ਨਾਲ ਦੇ ਸੱਜਣ ਨੂੰ ਦਿੱਤਾ ਜੀ ਤਾਰ ਅਤੇ ਮੈਂ ਨਾ ਕਮੈਂਟ ਪੜ੍ਹਨ ਲਿਆ ਜਿੰਮ ਦੇ ਵਿੱਚ ਵੀ ਜਦੋਂ ਮੈਂ ਕਾਰਡੀਓ ਕਰਦਾ ਜਾਂ ਵਾਰਮਅਪ ਕਰਦਾ ਵਾ ਨਾ ਮੈਂ ਕਮੈਂਟ ਤੁਹਾਡੇ ਪੜ੍ਹਨ ਲਿਆ ਪਹਿਲਾਂ ਸੌਂ ਲੱਗੇ ਯਾਰ ਮਤਲਬ ਕਿ ਚਲੋ ਆਪਣੇ ਜਿੰਨੇ ਭਰਾ ਜੁੜੇ ਆ ਜੇ ਆਪਾਂ ਪੋਜ਼ਿਟਿਵ ਇਹਦੇ ਬੰਦੇ ਵੀ ਆਪਣੇ ਨਾਲ ਸਾਰੇ ਉੱਦਾਂ ਦੇ ਜੁੜੇ ਹੈ ਨਾ ਇਹ ਘੈਂਟ ਆ ਅਤੇ ਉੱਥੇ ਨਾ ਭਰਾ ਇੱਕ ਨੇ ਅੱਜ ਫਿਰ ਮੈਂ ਕਮੈਂਟ ਪੜ੍ਹਨਾ ਜਦੋਂ ਜਿੰਮ ਜੁੰਮ ਦੀਆਂ ਵੀਡੀਓ ਬੜੀ ਪਾਉਂਦੀ ਜਿਹਾ ਘੱਟ ਪਈ ਦੀਆਂ ਇੱਕ ਵੀਰ ਕਹਿੰਦਾ ਕਿ ਖਾੜਾ ਵਧੀਆ ਵਾ ਕਿ ਜਿੰਮ ਵਧੀਆ ਵਾ ਜਾਣ ਮੇਰੀ ਇਹ ਮਿਹਨਤ ਕੋਈ ਵੀ ਆਪਾਂ ਕਰਦੇ ਹਾਂ ਭਾਵੇਂ ਗਰਾਊਂਡ ਵਰਕ ਕਰਦੇ ਹਾਂ ਖਾੜਾ ਕਰਦੇ ਹਾਂ ਹੈ ਨਾ ਜਿੰਮ ਲਾਉਂਦੇ ਹਾਂ ਬੋਡੀ ਬਿਲਡਿੰਗ ਕਰਦੇ ਹਾਂ ਮਿਹਨਤ ਤਾਂ ਹਰੇਕ ਚੀਜ਼ 'ਚ ਲੱਗਣੀ ਹੈ ਨਾ ਬਾਕੀ ਜਿਹੜੀ ਚੀਜ਼ ਆਪਾਂ ਨੂੰ ਸ਼ੌਂਕ ਆ ਹੈ ਨਾ ਹੁਣ ਕਈ ਵੀਰ ਇਹਨਾਂ ਨੂੰ ਖਾੜੇ ਦਾ ਸ਼ੌਂਕ ਹੈ ਨਾ ਭਲਵਾਨੀ ਦਾ ਸ਼ੌਂਕ ਉਹਨਾਂ ਦੇ ਖਾੜਾ ਉਹਨਾਂ ਲਈ ਬੈਸਟ ਆ ਹੈ ਨਾ ਜਿੱਦਾਂ ਹੁਣ ਮੈਨੂੰ ਸਰੀਰ ਫਿੱਟ ਰੱਖਣ ਦਾ ਸ਼ੌਂਕ ਹੈ ਕਿ ਮੈਂ ਸਰੀਰ ਨੂੰ ਬੋਡੀ ਸਿਰਫ ਫਿੱਟ ਰੱਖਣਾ ਹੈ ਨਾ ਮੇਨਟੇਨ ਰੱਖਣਾ ਕਿ ਹਾਂ ਲੀੜਾ ਕੱਪੜਾ ਪਾਇਆ ਸੋਹਣ ਲੱਗੇ ਅਤੇ ਮੈਂ ਜਿੰਮ ਲਾਊਂਗਾ ਜਾਂ ਗਰਾਊਂਡ ਵਰਕ ਕਰ ਲੂੰਗਾ ਹੈ ਨਾ ਰਨਿੰਗ ਕਰ ਲੂੰਗਾ ਇਹੋ ਜਿਹੀ ਚੀਜ਼ਾਂ ਕਰ ਲੂੰਗਾ ਹੈ ਨਾ ਹੁਣ ਜਿਹੜੇ ਭਰਾ ਬੋਡੀ ਬਿਲਡਿੰਗ ਕਰਦੇ ਆ ਉਹਨਾਂ ਦੀ ਉਹਨਾਂ ਲਈ ਜਿੰਮ ਦੇ ਨਾਲ ਨਾਲ ਡਾਈਟ ਬੜਾ ਕੁਛ ਹੋਰ ਚੀਜ਼ਾਂ ਬੜੀਆਂ ਮੈਟਰ ਕਰਦੀਆਂ ਸੋ ਇਹ ਤੁਹਾਡਾ ਦਿਲ ਕਿਹੜੇ ਪਾਸੇ ਆ ਹੈ ਨਾ ਜੇ ਤੁਸੀਂ ਭਲਵਾਨੀ ਕਰਨੀ ਆ ਫਿਰ ਤੁਹਾਡੇ ਲਈ ਖਾੜਾ ਵਧੀਆ ਹੈ ਨਾ ਇਹ ਤਾਂ ਆਪ ਨੂੰ ਤੁਹਾਨੂੰ ਚਾਹੀਦਾ ਬਾਕੀ ਜਿੱਦਾਂ ਹੁਣ ਆਪਾਂ ਨੋਰਮਲ ਰਹਿੰਦੇ ਹਾਂ ਨਾ ਆਪਣਾ ਕੋਈ ਮਤਲਬ ਕਿ ਇਸ ਚੀਜ਼ ਦਾ ਹੈ ਨਹੀਂ ਕਿ ਬੋਡੀ ਬਿਲਡਿੰਗ ਕਰਨੀ ਹੈ ਜਾਂ ਗਾੜੀ ਇਸ ਚੀਜ਼ ਦੇ ਵਿੱਚ ਆਪਾਂ ਜਾਣਾ ਆਪਾਂ ਸਿਰਫ ਇੱਕ ਫਿਟਨੈਸ ਵਾਸਤੇ ਲਾਉਂਦੇ ਤਾਂ ਉਹ ਤੁਹਾਡੇ ਨਾਲ ਚੀਜ਼ਾਂ ਸ਼ੇਅਰ ਕਰ ਦਿੰਦੇ ਜਾਣ ਮੇਰੀ ਹੈ ਅਤੇ ਸਵੇਰੇ ਵੀ ਗੱਲ ਕਰਦਾ ਸੀ ਮੈਂ ਜਦੋਂ ਸਟਾਰਟਿੰਗ ਹੋਈ ਵਲੋਗ ਦੀ ਕਿ ਜਾਣ ਮੇਰੀ ਜ਼ਰੂਰ ਜਾਇਆ ਕਰੋ ਆਪਣੇ ਲਈ ਘੰਟਾ ਦੋ ਘੰਟੇ ਕੱਢਿਆ ਕਰੋ ਬਾਕੀ ਜੋ ਵੀ ਕੁਛ ਕਰਦੇ ਜੀ ਨਾ ਆਪਣੇ ਲਈ ਕਰਿਆ ਕਰੋ ਕਿਸੇ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹਿੰਦਾ ਜੋ ਚੀਜ਼ਾਂ ਮੈਂ ਜ਼ਿੰਦਗੀ ਦੇ ਤਜਰਬੇ ਨਾਲ ਸਿੱਖਣ ਡਿਆ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਦਾ ਰਹਿੰਦਾ ਜਾਣ ਮੇਰੀ ਚੱਲ ਵੇ ਭਾਈ ਚੱਲੀਏ ਘਰ ਕੋ ਆਹ ਜ਼ਿੰਦਗੀ ਜੇ ਇੱਥੇ ਹੈ ਨਾ ਕਿ ਕੋਈ ਟੈਨਸ਼ਨ ਨਹੀਂ ਲੱਗੀ ਬੰਦਿਆਂ ਦੀ ਇੱਥੇ ਫਲੈਟਾਂ ਫਲੂਟਾਂ ਦੇ ਕੋਈ ਕਿਸੇ ਧਿਆਨ ਦਿੰਦਾ ਕਿ ਕਿਹੜੀ ਗੱਡੀ ਕੋਈ ਕੀ ਕਰਦਾ ਹੈ ਨਾ ਬਾਹਰ ਵਾਲਾ ਹੀ ਮਾਹੌਲ ਹੈ ਇੱਥੇ ਅਤੇ ਪਿੰਡ ਕਿਸੇ ਯਾਰ ਦੋਸਤ ਦੀ ਵੱਡੀ ਗੱਡੀ ਆ ਜੇ ਅਤੇ ਗਵਾਂਢੀਆਂ ਨੇ ਇੱਟਾਂ ਕੱਢੀਆਂ ਹੁੰਦੀਆਂ ਕੰਧਾਂ ਦੇ ਵਿੱਚੋਂ ਇੱਦਾਂ ਕਦੇ ਕਿਹੜੀ ਚੀਜ਼ ਆਈ ਆ ਲੈ ਵੀ ਮਿੱਤਰਾ ਪਹੁੰਚ ਗਏ ਯਾਰ ਹੁਣੀ ਘਰ ਕੋ ਅਤੇ ਇੱਕ ਮੀਲ ਆਪਾਂ ਪੈਕ ਕਰਾ ਕੇ ਲਿਆਉਂਦਾ ਸੀ ਇਹ ਖਾਵਾਂਗੇ 11 ਵੱਜ ਗਏ 11 ਵਜੇ 15 ਮਿੰਟ ਰਹਿ ਗਏ ਇਹ ਖਾਵਾਂਗੇ ਸੌਣ ਲੱਗਿਆ 12 ਵਜੇ ਮੈਂ ਪੂਰੇ ਪੈ ਜਾਂਦਾ ਹੈ ਨਾ ਮੇਰੇ ਕੋਲ ਇੱਕ ਘੰਟਾ ਹੈਗਾ ਨਹਾ ਧੋ ਕੇ ਮੈਂ ਅਤੇ ਫਿਰ ਥੋੜ੍ਹੀ ਜਿਹੀ ਮੈਂ ਨਾ ਦੁਪਹਿਰੇ ਫਿਲਮ ਦੇਖਣ ਡਿਆ ਹੈਗਾ ਉਹ ਦੇਖਣ ਲਈ ਦਿੰਦੀ ਆ ਉਹ ਵੇਖ ਕੇ ਉਹ ਤੋਂ ਬਾਅਦ ਸੌਣ ਲੱਗਿਆ ਮੀਲ ਖਾਣਾ ਆ ਇਹਦੇ ਵਿੱਚ ਹੈਗਾ ਵਾ ਪਨੀਰ ਵਿਦ ਮੈਸ਼ ਪਟੈਟੋ ਕਿਉਂਕਿ ਆਪਾਂ ਚਿਕਨ ਚੁਗਲਾ ਕੰਮ ਬੰਦ ਕੀਤਾ ਇਹਨਾਂ 'ਚ ਜਿਹੜੇ ਵੀਰ ਭਰਾ ਆਪਣੇ ਦਾ ਪਹਿਲਾਂ ਵਲੋਗ ਕਹਿੰਦੇ ਤੁਹਾਨੂੰ ਪਤਾ ਇਸ ਚੀਜ਼ ਦਾ ਅਤੇ ਉਹਨਾਂ ਚਿਰ ਆਪਾਂ ਇੱਕ ਨਾ ਲਈਏ ਅਤੇ ਜਿਹੜਾ ਸਵੇਰੇ ਉੱਠ ਕੇ ਡਾਈਟ ਖਾਣੀ ਆ ਛੋਲੇ ਬਦਾਮ ਅਖਰੋਟ ਅਤੇ ਅੰਜੀਰ ਇਹ ਤਿੰਨ ਚਾਰ ਚੀਜ਼ਾਂ ਭੇਜ ਦੇਣੀਆਂ ਰਾਤ ਨੂੰ ਬਾਹਲੀ ਨਹੀਂ ਖਾਣੀ ਚੀਜ਼ ਲਾਲਚ ਨਹੀਂ ਕਰਨਾ ਛੋਲੇ ਲਾਲੋ ਹਿਸਾਬ ਕੇ ਥੋੜ੍ਹੇ ਜਿਹੇ ਜਮਾਂ ਹੀ ਨਾ ਜਿੰਨੇ ਪੋ ਖਾਧੇ ਖਾਣੇ ਬੜੇ ਔਖੇ ਆ ਜ਼ਿਆਦਾ ਖਾਣ ਨੂੰ ਚੰਗਾ ਥੋੜ੍ਹੇ ਬੰਦਾ ਖਾ ਲਏ ਬਦਾਮ 10 ਤੋਂ 15 ਅਤੇ ਅੰਜੀਰਾਂ 2 ਅਤੇ 2-3 ਅਖਰੋਟ ਲੈਣੇ ਆ ਅਤੇ ਇੱਕ ਚੀਜ਼ਾਂ ਹੋਰ ਹੁੰਦੀਆਂ ਮੇਰੇ ਕੋਲ ਹੈ ਨਹੀਂ ਗੀਆਂ ਉਹ ਜਿੱਦਾਂ ਲੈ ਕੇ ਉਹ ਮੈਂ ਇਹੋ ਚੀਜ਼ਾਂ ਖਾਂਦਾ ਵੈਸੇ ਜਿਵੇਂ ਸਹੀ ਗੱਲ ਦੱਸਾਂ ਨਾ ਜਿਹੜੀਆਂ ਦੂਜੀਆਂ ਚੀਜ਼ਾਂ ਮੈਨੂੰ ਸਵਾਦ ਨਹੀਂ ਲੱਗਦੀਆਂ ਉਹ ਉੱਦਾਂ ਫੱਕਾ ਫੁੱਕਾ ਕਿਸੇ ਵੇਲੇ ਮਾਰ ਲਈਦਾ ਪਰ ਗਰਮੀ ਪਾਉਂਦੀਆਂ ਸੁੱਕੇ ਜਿੱਦਾਂ ਆਪਾਂ ਭੇਣੇ ਹੁੰਦੇ ਬਦਾਮ ਆਪਾਂ ਸੁੱਕੇ ਬਦਾਮ ਵੀ ਇੱਕ ਦੋ ਖਾ ਲੈਂਦੇ ਉਹ ਨਹੀਂ ਗਲਤੀ ਕਰਨੀ ਜਾਣ ਮੇਰੀ ਚਲੋ ਹੁਣ ਗਾੜੀ ਸਿਆਲ ਆਏ ਨਾ ਕੋਈ ਚੱਕਰ ਵਾਲੀ ਗੱਲ ਨਹੀਂ ਹੈ ਬਾਕੀ ਜਿਹੜੇ ਨਵੇਂ ਮੁੰਡੇ ਜਿੱਦਾਂ ਆਪਣਾ ਮਾਂ ਵੀ ਰਿਹਾ ਜੇ ਇਹ ਇਹੋ ਜਿਹੀਆਂ ਗਲਤੀਆਂ ਕਰੋ ਬਣਿਆ ਕਰਨ ਲੀਵਰ 'ਚ ਗਰਮੀ ਪੈ ਗਈ ਨਾ ਬਾਅਦ 'ਚ ਕੰਮ ਔਖਾ ਹੋ ਜਾਂਦਾ ਹੈ ਨਾ ਫਿਰ ਸਰੀਰ ਬਣਨ ਦੀ ਬਜਾਏ ਭਾਂਡੇ 'ਚ ਵੜ ਜਾਂਦਾ ਇਹ ਚੀਜ਼ ਦਾ ਧਿਆਨ ਰੱਖਣਾ ਕਿ ਲਾਲਚ ਨਹੀਂ ਕਰਨਾ ਆਪਾਂ ਕਿਸੇ ਡਾਈਟ ਖਾਣ ਜਾਂਦੇ ਹਾਂ ਚਿਕਨ ਖਾਣ ਜਾਂਦੇ ਜਾਂ ਅੰਡੇ ਖਾਣ ਜਾਂਦੇ ਕੋਈ ਵੀ ਚੀਜ਼ ਖਾਂਦੇ ਆਪਾਂ ਨਾ ਲੋੜ ਤੋਂ ਵੱਧ ਖਾ ਲੈਂਦੇ ਹਾਂ ਥੋੜ੍ਹੀ ਘੱਟ ਖਾ ਲਓ ਮੇਰੇ ਨਾਲ ਆਹ ਬੜੀ ਵਾਰ ਹੁੰਦਾ ਵਾ ਮੈਂ ਤਾਂ ਗੁਰੂ ਆ ਕਿ ਹਲੇ ਬਾਅਦ 'ਚ ਪਛਤਾਉਂਦਾ ਕਿ ਕੱਲ੍ਹ ਤੋਂ ਵੱਧ ਖਾ ਲਿਆ ਉਦੋਂ ਬੰਦਾ ਸਵਾਦ 'ਚ ਲਾ ਲਓ ਜਾਂ ਲਾਲਚ ਹੁੰਦਾ ਬੰਦੇ ਨੂੰ ਕਿ ਜਾਂ ਡਾਈਟ ਵੱਧ ਖਾ ਕੇ ਆਪਣਾ ਛੇਤੀ ਸਰੀਰ ਬਣ ਜਾਊ ਜਾਣ ਮੇਰੀ ਕੋਈ ਵੀ ਚੀਜ਼ ਆ ਆਪਾਂ ਹੁਣ ਮੈਂ ਮਤਲਬ 30 ਸਾਲ ਦਾ 30 ਸਾਲ ਦੇ ਹੁੰਦੇ ਹੁੰਦੇ ਕਿੰਨੀ ਹੌਲੀ ਹੌਲੀ ਗਰੋਅ ਅਪ ਕਰਦਾ ਨਾ ਬੰਦਾ ਜਦੋਂ ਛੋਟਾ ਜਿਹਾ ਬੱਚਾ ਹੁੰਦਾ ਵਾ ਫਿਰ ਹੌਲੀ ਹੌਲੀ ਵੱਡਾ ਹੁੰਦਾ ਇੱਦਾਂ ਹੀ ਆਪਣਾ ਸਰੀਰ ਆ ਇੱਕ ਦਿਨ 'ਚ ਨਹੀਂ ਬਣ ਜਾਣਾ ਹੌਲੀ ਹੌਲੀ ਬਣਨਾ ਵਾ ਸੋ ਇਹਦੇ ਵਾਸਤੇ ਵੀ ਸਬਰ ਬੜਾ ਰੱਖਣਾ ਪੈਂਦਾ ਵਾ ਬੰਦਾ ਆਪਾਂ ਮਹੀਨਾ ਮਹੀਨਾ ਜਿੰਮ ਲਾ ਕੇ ਬਾਅਦ ਜਿੱਦਾਂ ਮਾਂ ਵੀ ਆਪਣਾ ਜਿੰਮ ਲਾ ਲਿਆ ਛੱਡ ਲਿਆ ਹੈ ਨਾ ਹਜੇ ਉਹਦਾ ਹੌਂਸਲਾ ਟੁੱਟਦਾ ਆ ਹੈ ਨਾ ਮੰਨੇ ਹੋਣੀ ਕਿਹੜੇ ਚੱਲ ਜਾਂਦੇ ਆ ਜੱਜੀ ਹੋਣੀ ਚੱਲ ਜਾਂਦੇ ਆ ਛੱਡ ਦਿੰਦੇ ਆ ਹੈ ਨਾ ਕਿ ਇਹ ਚੀਜ਼ ਵਾਸਤੇ ਬੜਾ ਸਬਰ ਰੱਖਣਾ ਪੈਂਦਾ ਜਿਹਨਾਂ ਬੰਦਿਆਂ ਦੇ ਸਰੀਰ ਬੜੇ ਸੋਹਣੇ ਬਣੇ ਆ ਮੈਂ ਉਹਨਾਂ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦਾ ਕਿਉਂਕਿ ਮੇਨਟੇਨ ਰੱਖ
ਇਹਨੂੰ ਆਉਂਦੇ ਨਾ ਕਈ ਸਿਆਣੇ ਕਹਿੰਦੇ ਬੜੀ ਤਗੜੀ ਤਪੱਸਿਆ, ਤਪੱਸਿਆ ਵਾਲੀ ਗੱਲ ਹੀ ਆ। ਸੋ ਡਾਇਟ ਕਰੀਏ ਤਿਆਰ, ਅਤੇ ਵੇਖੀਏ ਆਪਣਾ ਅੰਦਰ ਆ ਜਾਓ।